ਬਾਬਾ ਜੀ ਬੇਨਤੀ ਹੈ ਕਿ ਮੈਂ ਜਦੋਂ ਭਜਨ ਸਿਮਰਨ 'ਤੇ ਬੈਠਦਾ ਜਾਂ ਵੈਸੇ ਵੀ ਚੱਲਦਾ ਫਿਰਦਾ ਤਾਂ ਕੁਛ ਆਵਾਜ਼ਾਂ, ਕੁਛ ਲੁਭਾਵਣੀਆਂ, ਕੁਛ ਮਿੱਠੀਆਂ, ਕੁਛ ਗਾਈਡਿੰਗ, ਕਿਸ ਤਰ੍ਹਾਂ ਗੁਰਬਾਣੀ ਦੀਆਂ ਵੀ, ਪਿਕਚਰਾਂ ਦੀਆਂ ਵੀ, ਜਾਂ ਹੋਰ ਕਈ ਪ੍ਰਕਾਰ ਦੀਆਂ ਆਵਾਜ਼ਾਂ ਆਉਂਦੀਆਂ ਨੇ। ਮਸਲਨ ਮਾਇਆ ਨਾਰ ਪੜੀ ਤੇਰੇ ਪਿੱਛੇ ਕਿਉਂ ਨਹੀਂ ਛੁੱਟਦਾ, ਇਸ ਤਰ੍ਹਾਂ ਹੀ ਬਹੁਤ ਦਿਆਲ ਤੇਰੀ ਦਇਆ ਵਿਚਾਰੇ, ਇਸ ਤਰ੍ਹਾਂ ਦੀ ਮਸਲਨ। ਅਤੇ ਜਾਂ ਬੁੱਲੇ ਸ਼ਾਹ ਜੇ ਕੋਈ ਸਾਨੂੰ ਇਸ ਤਰ੍ਹਾਂ ਆਖੇ, ਇਸ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ। ਬੇਟਾ ਆਪਾਂ ਨਹੀਂ ਧਿਆਨ ਦੇਣਾ ਇਹ ਨਾ, ਜੋ ਵੀ ਮਨ ਤੇ ਉੱਤੇ ਗਹਿਰਾ ਪ੍ਰਭਾਵ ਪੈ ਜੇ, ਮਨ ਵਿੱਚ ਤਾਕਤ ਹੈ ਕਿ ਬਾਰ-ਬਾਰ ਉਹਨਾਂ ਨੂੰ ਸਾਹਮਣੇ ਰੱਖੂਗੀ। ਠੀਕ ਹੈ, ਸਾਨੂੰ ਸਿਰਫ ਇੱਕ ਚੀਜ਼ ਚਾਹੀਦੀ ਹੈ, ਉਹ ਸ਼ਬਦ ਹੈ। ਤਾਂ ਸ਼ਬਦ ਔਰ ਲਫ਼ਜ਼ ਬਹੁਤ ਅਲੱਗ-ਅਲੱਗ ਚੀਜ਼ ਹੈ। ਸੋ ਇਸ ਕਰਕੇ ਆਪਾਂ ਲਫ਼ਜ਼ਾਂ ਤੋਂ ਅੱਗੇ ਵਧਣਾ ਹੈ। ਸੋ ਇਸ ਕਰਕੇ ਇਹਨਾਂ 'ਤੇ ਧਿਆਨ ਨਾ ਦਿਓ, ਤੁਸੀਂ ਤਾਂ ਧਿਆਨ ਇਕਾਗਰ ਕਰਕੇ ਸਿਮਰਨ ਦੇ ਨਾਲ ਜੋੜੋ। ਜਿਵੇਂ ਜਿਵੇਂ ਇਕਾਗਰਤਾ ਆਊਗੀ, ਸ਼ਬਦ ਸੁਣਾਈ ਦੇਊਗਾ, ਉਹਦੇ ਨਾਲ ਆਪਣੇ ਆਪ ਨੂੰ ਜੋੜੋ। ਅਤੇ ਬਾਬਾ ਜੀ ਸ਼ਬਦ ਵੀ ਸੁਣਦਾ ਹੈ, ਚਾਹੇ ਹਲਕਾ, ਚਾਹੇ ਸਮਟਾਈਮਸ ਤੇਜ਼ ਵੀ, ਤੁਸੀਂ ਸੁਣੋ। ਅਤੇ ਪਰ ਲੇਟ ਕੇ, ਹੁਣ ਮੇਰੇ ਕੋਲ ਹੁੰਦਾ ਹੈ ਲੇਟ ਕੇ ਜਾਂ ਪੈ ਕੇ ਹੀ ਤਵੱਜਾ ਭਾਵੇਂ ਉੱਧਰ ਦੇਵਾਂ, ਲੇਕਿਨ ਜੇ ਮੈਂ ਕਹਾਂ ਬਈ ਮੇਰੇ ਕੋਲ ਇਸ ਤਰ੍ਹਾਂ ਕੁਰਸੀ 'ਤੇ ਬੈਠ ਕੇ ਥੋੜ੍ਹੀ ਦੇਰ ਜਾਂ ਵੈਸੇ ਚੌਂਕੜੀ ਮਾਰ ਕੇ ਥੋੜ੍ਹੀ ਦੇਰ ਹੀ ਹੁੰਦਾ ਹੈ। ਬੇਟਾ ਉਹਨੇ ਆਪਣੀ ਕੋਸ਼ਿਸ਼ ਦੇਖਣੀ ਹੈ। ਮਾਲਿਕ ਸਾਡੀ ਅਵਸਥਾ ਜਾਣਦਾ ਹੈ ਕਿ ਆਪਾਂ ਕਿਵੇਂ ਕਰ ਸਕਦੇ ਹਾਂ, ਕਿੰਨਾ ਕਰ ਸਕਦੇ ਹਾਂ, ਉਸ ਤੋਂ ਕੋਈ ਛੁਪਿਆ ਨਹੀਂ ਗਾ। ਠੀਕ ਹੈ, ਕੋਸ਼ਿਸ਼ ਤਾਂ ਇਹੀ ਰਹਿਣੀ ਚਾਹੀਦੀ ਹੈ ਕਿ ਜਿਹੜਾ ਆਪਾਂ ਨੂੰ ਆਸਨ ਦੱਸਿਆ ਗਿਆ ਹੈ ਕਿ ਉਹਦੇ ਵਿੱਚ ਬਹਿ ਕੇ ਆਪਾਂ ਸੁਣੀਏ। ਮਗਰ ਸ਼ਬਦ ਤਾਂ 24 ਘੰਟੇ ਵੱਜ ਰਿਹਾ, ਜਦੋਂ ਵੀ ਸੁਣਦਾ ਸੁਣੋ। ਠੀਕ। ਬਾਬਾ ਜੀ ਗਲਤੀਆਂ ਤਾਂ ਮੇਰੇ ਕੋਲ ਬਹੁਤ ਹੋਈਆਂ ਨੇ, ਮੈਂ ਉਹਨਾਂ ਦੀ ਮਾਫੀ ਮੰਗਣਾ ਚਾਹੁੰਦੀ ਪਹਿਲਾਂ ਤਾਂ। ਬੇਟਾ ਇੱਥੇ ਖੜੇ ਹੋ ਕੇ ਮੇਰੇ ਤੋਂ ਮਾਫੀ ਮੰਗਣ ਦੇ ਨਾਲ ਕੋਈ ਨਹੀਂ ਮਿਲਣਾ ਬੇਟਾ। ਮੈਂ ਪਹਿਲਾਂ ਵੀ ਅਰਜ਼ ਕੀਤੀ ਨਾ ਬੇਟਾ, ਕਰਮ ਆਪਣੇ ਕਿਵੇਂ ਬਣਦੇ ਆ ਬੇਟਾ। ਜੋ ਵੀ ਆਪਣੀ ਕਰਨੀ ਹੈ, ਭਾਵੇਂ ਚੰਗੀ ਹੈ ਭਾਵੇਂ ਮਾੜੀ ਹੈ, ਉਹਦੇ ਨਾਲ ਆਪਣੇ ਕਰਮ ਬਣਦੇ ਆ। ਕਰਮਾਂ ਨਾਲ ਜ਼ਿੰਮੇਵਾਰੀਆਂ ਜੁੜੀਆਂ ਹੋਈਆਂ ਬੇਟਾ। ਹੁਣ ਅਸੀਂ ਸੋਚਦੇ ਹਾਂ ਕਿ ਕਿਸੇ ਧਰਮ ਅਸਥਾਨ 'ਤੇ ਜਾ ਕੇ ਜਾਂ ਖੜੇ ਹੋ ਕੇ ਐ ਮੰਗਣ ਦੇ ਨਾਲ ਮਿਲੂਗਾ, ਨਹੀਂ ਮਿਲੂਗਾ ਬੇਟਾ। ਮੇਰਾ ਕੰਮ ਇਹ ਨਹੀਂ ਕਿ ਤੁਹਾਨੂੰ ਇੱਕ ਝੂਠੀ ਤਸੱਲੀ 'ਚੋਂ ਕੱਢ ਕੇ ਦੂਜੀ 'ਚ ਫਸਾ ਦੇਵਾਂ। ਸੋ ਕਰਮਾਂ ਦਾ ਹਿਸਾਬ ਕਿਤਾਬ ਤਾਂ ਬੇਟਾ ਹਰੇਕ ਨੇ ਦੇਣਾ ਹੈ, ਭਾਵੇਂ ਆਪਾਂ ਵੱਡੇ ਹੈ ਛੋਟੇ ਹੈ, ਕਰਮਾਂ ਦਾ ਹਿਸਾਬ ਕਿਤਾਬ ਤਾਂ ਆਪਾਂ ਦੇਣਾ ਹੈ। ਜੇ ਆਪਾਂ ਭਜਨ ਸਿਮਰਨ ਕਰਾਂਗੇ, ਮਾਲਿਕ ਇੰਨੀ ਤਾਕਤ ਬਖਸ਼ੂਗਾ ਕਿ ਆਪਾਂ ਹੱਸਦੇ ਹੱਸਦੇ ਗੁਜ਼ਰ ਜਾਵਾਂਗੇ। ਮਗਰ ਇਹ ਸੋਚੀਏ ਕਿ ਜੀ ਖੜੇ ਹੋ ਕੇ ਇੱਥੇ ਅਸੀਂ ਮਾਫੀ ਮੰਗ ਲਈਏ ਤਾਂ ਮਾਫੀ ਮਿਲ ਜੂਗੀ, ਇਹ ਨਹੀਂ ਹੁੰਦਾ ਬੇਟਾ। ਬਾਬਾ ਜੀ ਜੇ ਆਪਾਂ ਡਾਕਟਰ ਦੇ ਅਨੁਸਾਰ ਦਵਾਈ ਦਈਏ, ਪਤੀ ਦੀ ਮ੍ਰਿਤੂ ਹੋ ਜਾਂਦੀ ਹੈ, ਫਿਰ ਵੀ ਕਰਮ ਬਣਦਾ? ਨਹੀਂ ਬੇਟਾ, ਉਹ ਤਾਂ ਹੁਣ ਦਵਾਈ ਤਾਂ ਦੇਣੀ ਹੈ ਮਰੀਜ਼ ਨੂੰ ਬੇਟਾ। ਉਹਦੇ ਵਿੱਚ ਤੁਹਾਡਾ ਕੀ ਕਰਮ ਹੈਗਾ ਬੇਟਾ? ਤੁਸੀਂ ਤਾਂ ਭਲਾ ਹੀ ਸੋਚਿਆ ਉਹਨਾਂ ਦਾ। ਹਾਂਜੀ ਹਾਂ, ਐ ਨਹੀਂ ਸੋਚੀਦਾ। ਬਾਬਾ ਜੀ ਮੈਨੂੰ ਹਿੰਮਤ ਦਿਓ, ਮੈਨੂੰ ਭਜਨ ਸਿਮਰਨ ਕਰਨ ਦੀ। ਮੇਰੇ ਬੱਚੇ ਵੀ ਜੋ ਚਾਹੁੰਦੇ ਉਹਨਾਂ ਨੂੰ ਹਿੰਮਤ ਦਿਓ, ਜੋ ਚਾਹੁੰਦੇ ਭਜਨ ਸਿਮਰਨ ਕਰਨ ਦੀ, ਕੋਈ ਅੱਗੇ ਵਧਣ ਦੀ ਹਿੰਮਤ ਦਿਓ ਸਾਰਿਆਂ ਨੂੰ, ਸਾਰੇ ਪਰਿਵਾਰ ਨੂੰ। ਬਾਬਾ ਜੀ ਬਾਬਾ ਜੀ ਮੇਰੀ ਅਰਜ਼ ਆ, ਮੇਰਾ ਸਿਮਰਨ ਜ਼ੁਬਾਨ 'ਚ ਨਿਕਲ ਜਾਂਦਾ, ਦਇਆ ਕਿਰਪਾ ਕਰੋ। ਨਾ, ਕੋਈ ਨਾ, ਤੁਸੀਂ ਇਕੱਲੇ ਬਹਿ ਜਿਆ ਕਰੋ। ਦੇਖੋ ਬੇਟਾ, ਆਪਾਂ ਆਦਤ ਪਾਣੀ ਹੈ। ਸ਼ੁਰੂ ਵਿੱਚ ਜ਼ਰੂਰ ਜ਼ੁਬਾਨ ਦੇ ਨਾਲ ਚੱਲੂਗਾ, ਮਗਰ ਜਿੱਦਣ ਆਦਤ ਪੈ ਗਈ ਨਾ, ਮਨ ਨੇ ਇਹੋ ਜਿਹਾ ਚੁੱਕ ਲੈਣਾ ਹੈਗਾ ਕਿ ਸਾਡੇ ਬਗੈਰ ਸੋਚੇ ਵੀ ਉਹ ਚੱਲੀ ਜਾਊਗਾ। ਸੋ ਇਹ ਸ਼ੁਰੂ ਦੀਆਂ ਗੱਲਾਂ ਹੈਗੀਆਂ, ਆਪਾਂ ਨਹੀਂ ਘਬਰਾਉਣਾ, ਬਸ ਕਰੀ ਚੱਲੋ। ਬਾਬਾ ਜੀ ਹੁਣ ਤੱਕ ਪੂਰੀ ਦਇਆ ਮਿਲ ਰਹੀ ਹੈ, ਕੋਈ ਕਮੀ ਨਹੀਂ ਗਈ। ਬਟ ਬਾਬਾ ਜੀ ਜਦੋਂ ਦਾ ਬਿਜ਼ਨਸ ਸੈੱਟ ਪ੍ਰੋਪਰ ਸੈੱਟ ਹੋਇਆ, ਉਸ ਤੋਂ ਬਾਅਦ ਨਾ ਭਜਨ ਸਿਮਰਨ 'ਚ ਬਿਲਕੁਲ ਪਿੱਛੇ ਗਿਰਦਾ ਜਾ ਰਿਹਾ। ਜਿਵੇਂ ਜਿਵੇਂ ਇਨਕਮ ਵੱਧ ਰਹੀ ਹੈ, ਮੈਂ ਡਾਊਨ ਜਾ ਰਿਹਾ ਉਸ ਚੀਜ਼ ਦੇ ਵਿੱਚ। ਨਹੀਂ ਬੇਟਾ, ਐ ਨਹੀਂ ਹੁੰਦਾ। ਸਾਡਾ ਧਿਆਨ ਉਹਦੇ ਵਿੱਚ ਜ਼ਿਆਦਾ ਲੱਗ ਜਾਂਦਾ ਹੈਗਾ। ਆਪਾਂ ਜ਼ਿੰਦਗੀ 'ਚ ਇੱਕ ਬੈਲੈਂਸ ਰੱਖਣਾ ਹੈ ਬੇਟਾ। ਬੈਲੈਂਸ ਨਹੀਂ ਰੱਖਾਂਗੇ, ਜਿਹੜੀ ਚੀਜ਼ ਨੂੰ ਧਿਆਨ ਨਹੀਂ ਦੇਵਾਂਗੇ, ਉਹੀ ਅੱਗੇ ਜਾ ਕੇ ਵਾਪਸ ਖਿੱਚੂਗੀ ਬੇਟਾ। ਨਹੀਂ ਹੋ ਪਾ ਰਿਹਾ ਬਾਬਾ ਜੀ, ਮੈਂ ਬਹੁਤ ਕੋਸ਼ਿਸ਼ ਕਰਦਾ ਪਰ ਨਹੀਂ, ਸੈਟਿੰਗ ਬੈਠ ਹੀ ਨਹੀਂ ਰਹੀ। ਬੇਟਾ ਜੇ ਆਪਾਂ ਨੂੰ ਜ਼ਿੰਦਗੀ ਵਿੱਚ ਦੇਖੋ, ਆਪਾਂ ਸਾਰਾ ਕੁਝ ਜੋ ਕਰਦੇ ਹਾਂ ਕਿਉਂ ਕਰਦੇ? ਕਈ ਵਾਰੀ ਆਪਾਂ ਸੋਚਦੇ ਹਾਂ ਕਿ ਮੈਂ ਧਨ ਦੌਲਤ ਵਾਸਤੇ, ਬੱਚਿਆਂ ਵਾਸਤੇ, ਇਹਦੇ ਵਾਸਤੇ, ਉਹਦੇ ਵਾਸਤੇ, ਮਗਰ ਐਕਚੁਅਲੀ ਜੋ ਚਾਹੀਦਾ ਨਾ ਇਨਸਾਨ ਨੂੰ, ਉਹ ਸੁੱਖ ਔਰ ਮਨ ਦੀ ਸ਼ਾਂਤੀ ਚਾਹੀਦੀ ਹੈ।
ਅਸੀਂ ਸੋਚਦੇ ਹਾਂ ਪੈਸੇ ਦੇ ਨਾਲ ਮਿਲ ਜੂਗੀ, ਇਹਨਾਂ ਚੀਜ਼ਾਂ ਦੇ ਨਾਲ ਮਿਲ ਜੂਗੀ, ਮਗਰ ਹੈ ਤਾਂ ਸੁੱਖ ਔਰ ਮਨ ਦੀ ਸ਼ਾਂਤੀ ਨਾ। ਹੁਣ ਜਿੱਥੋਂ ਮਿਲੂਗੀ ਉਹਦੀ ਤਰਫ ਧਿਆਨ ਨਹੀਂ ਦਿੰਦੇ। ਹੁਣ ਪੈਸੇ ਦੀ ਤਰਫ ਆਪਾਂ ਧਿਆਨ ਰੱਖਾਂਗੇ, ਚਲੋ ਪੈਸਾ ਮਿਲ ਗਿਆ, ਮਗਰ ਕੀ ਮਨ ਦੀ ਸ਼ਾਂਤੀ ਆ ਜੂਗੀ ਬੇਟਾ? ਉਹ ਵੀ ਤਾਂ ਜ਼ਰੂਰੀ ਹੈ ਨਾ। ਹੁਣ ਪੈਸਾ ਜੇ ਮਾਲਿਕ ਨੇ ਕਮਾਈ ਬਖਸ਼ਤੀ, ਜਿੰਨਾ ਚਿਰ ਸਾਡੇ ਅੰਦਰ ਉਹਨੂੰ ਹਜ਼ਮ ਕਰਨ ਦਾ, ਉਹਦੇ ਚੋਂ ਖੁਸ਼ੀ ਲੈਣ ਦਾ ਮੌਕਾ ਨਾ ਹੋਇਆ ਤਾਂ ਪੈਸੇ ਨੂੰ ਕੀ ਕਰਾਂਗੇ ਬੇਟਾ? ਬਾਬਾ ਜੀ, ਜ਼ਿੰਦਗੀ ਦੇ ਵਿੱਚ ਇੰਨੀਆਂ ਪਰੇਸ਼ਾਨੀਆਂ ਔਰ ਮੁਸ਼ਕਲਾਂ ਆ ਰਹੀਆਂ ਹਨ, ਜਿਨ੍ਹਾਂ ਕਰਕੇ ਇੰਝ ਕਈ ਵਾਰੀ ਮਹਿਸੂਸ ਹੁੰਦਾ ਹੈ ਕਿ ਮਨ ਇੰਨਾ ਨੈਗੇਟਿਵ ਸੋਚਣ ਲੱਗ ਪੈਂਦਾ ਕਿ ਤੂੰ ਕਦੀ ਭਜਨ ਸਿਮਰਨ ਨਹੀਂ ਕਰ ਸਕਦਾ। ਤੇ ਬੇਟਾ ਮੈਨੂੰ ਇਹ ਦੱਸੋ, ਆਪਾਂ ਸਾਰੇ ਜਾਣਦੇ ਹਾਂ ਕਿ ਕਰਮਾਂ ਦਾ ਹਿਸਾਬ ਕਿਤਾਬ ਹੈਗਾ। ਹੁਣ कर्म जो जो करेंगे वो ही फिर भोगना भरना, ठीक है ना। जो भी अपनी अवस्था है, चंगा है माड़ा है, अपनी करनी का नतीजा बेटा। ਹੁਣ ਜਦੋਂ ਆਪਾਂ ਕਰਨੀ ਕਰਦੇ ਹਾਂ ਉਦੋਂ ਆਪਾਂ ਸੋਚਦੇ ਨਹੀਂ ਗੇ, ਚਲੋ ਉਦੋਂ ਸਾਨੂੰ ਅਕਲ ਨਹੀਂ ਸੀਗੀ, ਹੁਣ ਤਾਂ ਅਕਲ ਹੈਗੀ ਹੈ, ਹੁਣ ਤਾਂ ਪਤਾ ਹੈਗਾ। ਹੁਣ ਜੇ ਆਪਾਂ ਹਿੰਮਤ ਰੱਖਾਂਗੇ, ਭਜਨ ਸਿਮਰਨ ਕਰਾਂਗੇ, ਉਹਦੀ ਬਖਸ਼ਿਸ਼ ਹੋਊਗੀ, ਹਰੇਕ ਦੌਰ ਚੋਂ ਨਿਕਲ ਜਾਵਾਂਗੇ। ਤੇ ਜੇ ਆਪਾਂ ਸਿਰ ਫੜ ਕੇ ਬਹਿ ਜਾਾਂਗੇ, ਕਰਮਾਂ ਦਾ ਹਿਸਾਬ ਕਿਤਾਬ ਤਾਂ ਫਿਰ ਵੀ ਦੇਣਾ ਪਊਗਾ ਬੇਟਾ। ਸੋ ਬਿਹਤਰ ਕੀ ਹੈ ਕਿ ਆਪਾਂ ਹਿੰਮਤ ਰੱਖ ਕੇ ਭਾਣੇ 'ਚ ਰਹਿ ਕੇ ਅੱਗੇ ਵਧੀਏ, ਕਿ ਆਪਾਂ ਉਹੀ ਪਰੇਸ਼ਾਨੀ 'ਚ ਰਹੀਏ ਬੇਟਾ। ਬਾਬਾ ਜੀ, ਕਈ ਵਾਰੀ ਮਨ ਵਿੱਚ ਇਹ ਸੋਚ ਆਉਂਦੀ ਹੈ ਕਿ ਤੇਰਾ ਸਵਾਰਥ ਉਦੋਂ ਹੀ ਠੀਕ ਹੋਏਗਾ ਜਦੋਂ ਤੂੰ ਪਰਮਾਰਥ ਨੂੰ ਕਮਾਏਗਾ। ਲੇਕਿਨ ਫਿਰ ਮਨ ਵਿੱਚ ਕਈ ਵਾਰੀ ਇਹ ਸੋਚ ਆ ਜਾਂਦੀ ਕਿ ਤੂੰ ਅਗਰ ਪਰਮਾਰਥ ਕਮਾਉਂਦਾ, ਤੂੰ ਸਵਾਰਥ ਦੇ ਲਾਲਚ ਵਿੱਚ ਬੈਠ ਕੇ ਪਰਮਾਰਥ ਕਮਾ ਰਿਹਾ। ਕੀ ਬਾਬਾ ਜੀ ਇਹ ਸਹੀ ਹੈ ਜਾਂ ਗਲਤ ਹੈ? ਜਿਵੇਂ ਮਰਜ਼ੀ, ਭਾਵੇਂ ਸਵਾਰਥ ਵਿੱਚ ਕਰੋ, ਭਾਵੇਂ ਡਿਊਟੀ ਸਮਝ ਕੇ ਕਰੋ, ਭਾਵੇਂ ਜ਼ਬਰਦਸਤੀ ਕਰੋ, ਕਰੋ ਤਾਂ ਸਹੀ ਨਾ। ਕਰੋ, ਆਪਾਂ ਤਾਂ ਮਨ ਨੂੰ ਕਾਬੂ ਕਰਨਾ ਬੇਟਾ। ਮਨ ਕਾਬੂ 'ਚ ਹੋਊਗਾ ਜਿੱਧਰ ਮਰਜ਼ੀ ਭਜਾਣੀ। ਮਗਰ ਜੇ ਅਸੀਂ ਮਨ ਦੀ ਚਾਕਰੀ ਕਰ ਰਹੇ ਹਾਂ ਤਾਂ ਫਿਰ ਤਾਂ ਉਹ ਤਾਂ ਨਚਾਊਗਾ ਆਪਾਂ ਨੂੰ। ਸੋ ਇਹਨਾਂ ਸੋਚਾਂ 'ਚ ਨਾ ਪਾਓ। ਫਾਇਦਾ ਨੁਕਸਾਨ ਕਿਹਦੇ 'ਚ ਹੈ? ਜੇ ਮੈਂ ਕਰੂੰਗਾ ਤਾਂ ਫਾਇਦਾ ਮੇਰਾ ਹੀ ਹੈ, ਭਾਵੇਂ ਕਿਸੇ ਮਰਜ਼ੀ ਸੋਚ ਦੇ ਨਾਲ ਕਰਾਂ। ਬਾਬਾ ਜੀ, ਜਦੋਂ ਮੈਂ ਕਾਫੀ ਟਾਈਮ ਪਹਿਲਾਂ ਸੋਚਦਾ ਹੁੰਦਾ ਕਿਸੇ ਜ਼ਿੰਦਗੀ 'ਚ ਇੱਕ ਮੌਕਾ ਮਿਲੂਗਾ ਤੁਹਾਡੇ ਸਾਹਮਣੇ ਰੂਬਰੂ ਹੋਣ ਦਾ, ਤੁਸੀਂ ਅੱਜ ਇਹ ਮੌਕਾ ਬਖਸ਼ਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅਤੇ ਬਾਬਾ ਜੀ, ਇੱਕ ਜਿਵੇਂ ਅਸੀਂ ਭਜਨ ਸਿਮਰਨ ਕਰਦੇ ਹਾਂ ਅਤੇ ਇੱਕ ਸ਼ਬਦ, ਜਿਵੇਂ 5 ਸ਼ਬਦ ਹੈ, 5 ਸ਼ਬਦ ਨੂੰ ਜਦੋਂ ਆਪਾਂ ਸਿਮਰਦੇ ਹਾਂ ਤਾਂ ਇੱਕ ਇੱਕ ਪ੍ਰਕਾਸ਼ ਵੀ ਆਉਂਦਾ ਹੈ, ਇੱਕ ਆਵਾਜ਼ ਵੀ ਆਉਂਦੀ ਹੈ। ਅਤੇ ਉਸ ਵਕਤ ਫਿਰ ਜਿਵੇਂ ਤੁਸੀਂ ਪ੍ਰਸ਼ਨ ਉੱਤਰ 'ਚ ਕਹਿੰਦੇ ਹੋ ਕਿ ਜਿਵੇਂ ਆਪਾਂ ਜਦੋਂ ਸਿਮਰਨ ਕਰਨਾ ਹੈ ਨਾ, ਤਾਂ ਉਸ ਵੇਲੇ ਪ੍ਰਕਾਸ਼ ਵੱਲ ਹੀ ਧਿਆਨ ਰੱਖਣਾ ਹੈ, ਆਵਾਜ਼ ਵੀ ਪਿੱਛੋਂ ਆਉਂਦੀ ਹੈ। ਪਰ ਜਦੋਂ ਆਪਾਂ ਸਿਮਰਨ ਤੁਹਾਡਾ ਪ੍ਰਕਾਸ਼ ਔਰ ਜਿਵੇਂ ਤੁਹਾਡਾ ਧਿਆਨ ਵੀ ਆਉਂਦਾ ਆ, ਪ੍ਰਕਾਸ਼ ਵੀ ਆਉਂਦਾ ਆ, ਅਸੀਂ ਉਹਦੇ ਵਿੱਚ ਲੀਨ ਹੁੰਦੇ ਹਾਂ, ਹੈ ਨਾ। ਤਾਂ ਫਿਰ ਜਿਹੜੇ 5 ਸ਼ਬਦ ਅਸੀਂ ਬੋਲਦੇ ਹਾਂ, ਫਿਰ ਉਹ ਕਿ ਵੇਲੇ ਧਿਆਨ ਉੱਧਰੋਂ ਹਟ ਕੇ ਪ੍ਰਕਾਸ਼ ਵਿੱਚ ਚਲੇ ਜਾਂਦਾ ਆ। ਤਾਂ ਫਿਰ ਉਸ ਵੇਲੇ ਸਾਨੂੰ ਸ਼ਬਦ ਵੀ ਨਾਲ ਨਾਲ ਰਿਪੀਟ ਕਰਨੇ ਚਾਹੀਦੇ ਕਿ ਆਪਾਂ ਪ੍ਰਕਾਸ਼ ਦਾ ਹੀ ਸਹਾਰਾ ਲਈਏ। ਬੇਟਾ, ਜਿੰਨਾ ਚਿਰ ਆਪਣੀ ਅਵਸਥਾ ਇਹੋ ਜਿਹੀ ਹੈ ਕਿ ਸਾਨੂੰ ਯਾਦ ਹੈ, ਕਰੀ ਚੱਲੋ। ਅੱਛਾ ਜੀ, ਠੀਕ ਹੈ ਨਾ। ਤਾਂ ਤੁਸੀਂ ਦੇਖੋਗੇ ਅੱਗੇ ਜਿਵੇਂ ਜਿਵੇਂ ਪ੍ਰਕਾਸ਼ ਵੱਧਦਾ ਜਾਊਗਾ ਔਰ ਸ਼ਬਦ ਵੱਧਦਾ ਜਾਊਗਾ, ਤਾਂ ਜਿਹੜਾ ਸਾਡਾ ਸਿਮਰਨ ਹੈ ਉਹ ਪਿੱਛੇ ਹੋਣ ਲੱਗ ਪੈਂਦਾ ਹੈਗਾ। ਸੋ ਤੁਸੀਂ ਨਾ ਪਰਖਾਂ 'ਚ ਪਾਓ, ਤੁਸੀਂ ਉਹਨੂੰ ਨੈਚੁਰਲ ਪ੍ਰੋਸੈਸ ਨੂੰ ਚੱਲਣ ਦਿਓ। ਤੇ ਜਿਵੇਂ ਬਾਬਾ ਜੀ ਪਿੱਛੇ ਆਵਾਜ਼ ਦਾ ਆਉਂਦਾ ਹੈ, ਫਿਰ ਉਸ ਵਕਤ ਜਿਵੇਂ ਕਹਿੰਦੇ ਕਿ ਸੁਰਤ ਨੂੰ ਸ਼ਬਦ ਦੇ ਨਾਲ ਜੋੜਨਾ ਆ, ਤੁਹਾਡੇ ਵਾਸਤੇ ਦੀ ਗੱਲ ਨਹੀਂ ਗੀ। ਤੁਸੀਂ ਆਪਾਂ ਸਿਰਫ ਸਿਮਰਨ ਕਰ ਸਕਦੇ ਹਾਂ, ਉਹ ਸਾਰਾ ਕੁਝ ਆਪਣੇ ਆਪ ਹੋਊਗਾ। ਤੁਸੀਂ ਬਸ ਸੁਣੀ ਚੱਲੋ ਔਰ ਪ੍ਰਕਾਸ਼ ਵਿੱਚੋਂ ਆਨੰਦ ਲਓ। ਸੁਣੀ ਜਾਣਾ ਜੀ। Baba ji, if any kind of injustice happens to oneself or one's family, when we should decide to take some step against it, and how long should we keep struggling for it before leaving it to destiny or karma, and how? Always by fair means, or if it fails by hook or crook because our intention is true and... There's nothing called hook or by crook, beta. Galti nahi karni. Always use fair means. If we are in the truth, He will definitely help us in getting success, but never compromise. Thank you for this opportunity, बाबा जी। मेरा फर्स्ट क्वेश्चन है कि क्या ऊंची सोच रखने से ही इंसान हमेशा ऊंचा रहता है?
बिकॉज इन केस जैसे मैं घर पे कोई सस्ती चीज़ ले आऊँ या कुछ कम रेट पे कुछ ले आऊँ एंड सिस्टर कुछ महंगी ले आती है, तो कंपैरिजन आ जाता है कि तू छोटा सोचता है तो वैसे ही छोटा रह जाएगा। तो क्या सच में छोटी चीज़ अगर हम ऊंची सोच रखेंगे तो हम ऊंचा जाएंगे? नहीं बेटा, ऐसी बात नहीं है। ये ज़रूरी नहीं है कि महंगी चीज़ ही अच्छी होगी और सस्ती चीज़ ही बुरी होगी, ठीक है ना। जो सही चीज़ इस्तेमाल के लिए चाहिए वो लाओ, ठीक है। अब मैंने आलू काटना है या प्याज काटना है, उसके लिए अगर 5 रुपए की छुरी के बजाय मैं सोने की तलवार लेके आऊं तो मेरे को सियाना कौन कहेगा बेटा? जी। तो जैसा काम है, जैसी ज़रूरत है वैसे ही चलना चाहिए। इसमें ज़्यादा कीमती या कम कीमती ये तो दिखावे की चीज़ें होती हैं बेटा। ठीक है बाबा जी। Baba ji, first of all, thank you for offering this opportunity for asking question answers in front of you. ਬਾਬਾ ਜੀ, ਪਹਿਲਾ ਕੁਐਸਚਨ ਇਹ ਹੈ ਕਿ ਅਸੀਂ ਸਤਸੰਗਾਂ 'ਚ ਸੁਣਿਆ ਤੇ ਮਾਪੇ ਤੋਂ ਵੀ ਸਿੱਖਿਆ ਕਿ ਕੋਈ ਵੀ ਕੰਮ ਕਰਨਾ ਹੈ ਤਾਂ ਉਹਨੂੰ ਸਹੀ ਸੱਚੇ ਮਨ ਨਾਲ ਕਰਨਾ ਹੈਗਾ। ਤਾਂ ਕਈ ਵਾਰ ਕੰਡੀਸ਼ਨ ਐਸੀ ਆ ਜਾਂਦੀ ਹੈ ਬਾਬਾ ਜੀ, ਡਿਸਪਿਊਟ ਹੋ ਜਾਂਦਾ। ਡਿਸਪਿਊਟ ਮੀਨਸ ਅਗਰ ਤਾਂ ਅਸੀਂ ਆਪਣੇ ਸਹੀ ਉਸ ਮਨ ਦੇ ਨਾਲ ਉਹ ਕੰਮ ਕਰ ਰਹੇ ਹਾਂ ਤਾਂ ਜਿਹੜੇ ਸਾਡੇ ਨਾਲ ਦੇ ਪਰਸਨ ਹੈ, ਚਾਹੇ ਉਹ ਵਰਕ ਪਲੇਸ ਹੈ ਚਾਹੇ ਘਰੇ ਹੈ, ਉਹ ਸਪੋਰਟ ਨਹੀਂ ਕਰ ਰਹੇ। ਅਗਰ ਆਪਣੇ ਮਨ ਨਾਲ ਕਰ ਰਹੇ ਹਾਂ ਤਾਂ ਡਿਸਪਿਊਟ ਹੈ, ਅਗਰ ਉਹਨਾਂ ਦੇ ਹਿਸਾਬ ਨਾਲ ਕਰਦੇ ਹਾਂ ਤਾਂ ਜਿਸ ਰਸਤੇ ਤੇ ਅਸੀਂ ਚੱਲ ਰਹੇ ਸੀਗੇ ਉਹ ਰਸਤਾ ਫਿਰ ਛੱਡਣਾ ਪੈਂਦਾ। ਫਿਰ ਇਸ ਕੇਸ 'ਚ ਕੀ ਕਰੇ ਬਾਬਾ ਜੀ? ਤੁਸੀਂ ਠੀਕ ਕਰੋ ਬੇਟਾ, ਆਪਾਂ ਨਹੀਂ ਗਲਤ ਕਰਨਾ, ਆਪਾਂ ਸਹੀ ਕਰਨਾ ਔਰ ਜੋ ਜ਼ਿੰਮੇਵਾਰੀ ਲਿੱਤੀ ਹੈ ਉਹਦੇ ਵਾਸਤੇ ਸਹੀ ਹੋਵੇ। ਦੂਜੇ ਨਹੀਂ ਕਰਦੇ ਨਾ ਕਰਨ, ਪਰ ਜੇ ਆਪਾਂ ਗਲਤ ਕਰਾਂਗੇ ਤਾਂ ਕਰਮ ਸਾਡੇ ਬਣਨਗੇ। ਆਪਾਂ ਨਹੀਂ ਕਰਮ ਆਪਣੇ ਵਧਾਣੇ ਔਰ ਨਾ ਹੀ ਉਹਨਾਂ ਨੂੰ ਕੁਛ ਕਹਿਣਾ। ਆਪਣੇ ਵੱਲੋਂ ਜਿੰਨੀ ਮੇਰੀ ਹੁੰਦੀ ਹੈ ਮੈਂ ਕਰੀ ਚੱਲਣਾ ਬੇਟਾ। ਬਾਬਾ ਜੀ, ਦੂਸਰਾ ਪ੍ਰਸ਼ਨ ਇਹ ਹੈ ਕਿ ਜਦੋਂ ਸਿਮਰਨ ਤੇ ਬੈਠਦੇ ਹਾਂ ਤਾਂ ਨਿਚਲੀ ਬਾਡੀ ਹਲਕੀ ਹੋ ਜਾਂਦੀ ਹੈ, ਧਿਆਨ ਉੱਪਰ ਨੂੰ ਜਾਂਦਾ, ਲੇਕਿਨ ਸਰ ਉਹ ਬਾਬਾ ਜੀ ਉਹ ਕੰਡੀਸ਼ਨ ਜ਼ਿਆਦਾ ਦੇਰ ਤੱਕ ਰਿਟੇਨ ਨਹੀਂ ਰਹਿੰਦੀ ਤੇ ਉਹ ਕਨਫਿਊਜ਼ਨ ਹੋ ਜਾਂਦਾ ਹੈ ਕਿ ਇਹ ਹੋਇਆ ਕੀ ਸੀਗਾ ਤੇ ਕਲੀਅਰ ਨਹੀਂ ਹੁੰਦਾ ਇਸ ਚੀਜ਼ ਦੇ ਬਾਰੇ ਸਾਨੂੰ। ਪਰਖਾਂ 'ਚ ਨਾ ਪਾਓ। ਮਤਲਬ ਜਦੋਂ ਸੁਰਤ ਚੜ੍ਹਦੀ ਹੈ, ਅਲੱਗ-ਅਲੱਗ ਅਵਸਥਾ ਵਿੱਚੋਂ ਨਿਕਲੋਗੇ, ਉਹਦੇ ਵਿੱਚੋਂ ਆਨੰਦ ਲਓ। ਖੁਸ਼ੀ ਹੋਣੀ ਚਾਹੀਦੀ ਹੈ ਕਿ ਮੇਰੀ ਸੁਰਤ ਚੜ੍ਹ ਰਹੀ ਹੈ, ਬਗੈਰ ਕਿ ਇਹਦੇ ਕਿ ਆਪਾਂ ਪਰਖ ਕਰਨੀ ਸ਼ੁਰੂ ਕਰ ਦਈਏ ਕਿ ਆਹ ਕਿਉਂ ਹੋ ਰਿਹਾ ਜਾਂ ਉਹ ਕਿਉਂ ਹੋ ਰਿਹਾ। ਖੁਸ਼ੀ ਹੋਣੀ ਚਾਹੀਦੀ ਹੈ ਨਾ। ਠੀਕ। ਤਾਂ ਖੁਸ਼ੀ ਜਿੰਨੀ ਹੋਊਗੀ ਉਨੀ ਸੁਰਤ ਹੋਰ ਚੜੂਗੀ। ਥੈਂਕ ਯੂ ਬਾਬਾ। ਬਾਬਾ ਜੀ, ਗੋਲਡਨ ਚਾਂਸ ਦੇਣ ਲਈ ਬਹੁਤ ਬਹੁਤ ਸ਼ੁਕਰ ਹੈ ਤੁਹਾਡਾ। ਕਦੀ ਮੈਂ ਸੋਚਿਆ ਨਹੀਂ ਸੀ ਮੇਰਾ ਪੂਰੇ ਪਰਮਾਤਮਾ ਨਾਲ ਗੱਲਬਾਤ ਹੋਏਗੀ। ਮੇਰੇ ਦਾਤਿਆ, ਮੈਂ ਨਾ ਭਜਨ ਸਿਮਰਨ ਤੇ ਬਾਬਾ ਜੀ ਜਦੋਂ ਬੈਠੇ ਨਾ, ਇੱਕ ਵਾਰੀ ਸ਼ਬਦ ਇੰਨਾ ਉੱਚੀ ਮਤਲਬ ਹੋ ਗਿਆ ਨਾ, ਮੈਂ ਘਬਰਾ ਗਈ ਸੀ ਤੇ ਮੈਂ ਬਾਬਾ ਜੀ ਅੱਖਾਂ ਖੋਲ ਲਈਆਂ ਸੀ, ਉਹ ਬੰਦ ਹੋ ਗਿਆ। ਐ ਨਹੀਂ ਹੁੰਦਾ ਬੇਟਾ, ਮਾਲਿਕ ਕੋਈ ਚੀਜ਼ ਦੇ ਕੇ ਵਾਪਸ ਨਹੀਂ ਲੈਂਦਾ। ਇਹ ਸਾਡੇ ਮਨ ਦਾ ਭਰਮ ਹੈ, ਹੋਰ ਕੁਛ ਨਹੀਂ ਗਾ। ਸਾਡਾ ਧਿਆਨ ਭਟਕ ਜਾਂਦਾ, ਮਾਲਿਕ ਨਹੀਂ ਕਦੇ ਵਾਪਸ ਲੈਂਦਾ। ਬਾਬਾ ਜੀ, ਭਜਨ ਸਿਮਰਨ ਵੇਲੇ ਜੇ ਆਪਣੇ ਵੱਲੋਂ ਬਾਰ-ਬਾਰ ਯਤਨ ਕਰਨ ਤੇ ਵੀ ਮਨ ਨਾ ਟਿਕੇ, ਮਨ ਇਕਾਗਰ ਨਾ ਹੋਵੇ, ਮਨ ਬਾਹਰ ਹੀ ਬਾਹਰ ਭਟਕਦਾ ਰਹੇ, ਤੇ ਐਸੀ ਸਥਿਤੀ ਵਿੱਚ ਕੀ ਕਰਨਾ ਚਾਹੀਦਾ ਹੈ ਕਿ ਮਨ ਬੇਟਾ ਤੁਸੀਂ ਕਰੀ ਚੱਲੋ, ਠੀਕ ਹੈ ਨਾ। ਉਹ ਕਹਿੰਦੇ ਹੈ ਕਿ ਉਹੀ ਤੁਪਕਾ ਬਾਰ-ਬਾਰ ਪੱਥਰ ਤੇ ਵੀ ਡਿੱਗੇ ਨਾ ਤਾਂ ਪੱਥਰ ਨੂੰ ਤੋੜ ਦਿੰਦਾ। ਹੁਣ ਸਾਨੂੰ ਨਹੀਂ ਪਤਾ ਕਿ ਸਾਡੇ ਕਿੰਨੇ ਕਰਮ ਹੈ ਜਾਂ ਕਿਸ ਅਵਸਥਾ ਵਿੱਚੋਂ ਆਪਾਂ ਆਏ, ਮਗਰ ਆ ਗਏ, ਇਹਦਾ ਮਤਲਬ ਮਾਲਿਕ ਦੀ ਬਖਸ਼ਿਸ਼ ਹੈ। ਨਾਮ ਮਿਲ ਗਿਆ, ਇਹਦਾ ਮਤਲਬ ਸਾਡੇ ਵਿੱਚ ਉਹ ਕਾਬਲੀਅਤ ਹੈ। ਸੋ ਇਸ ਕਰਕੇ ਪਰਖਾਂ 'ਚ ਨਹੀਂ ਪੜਨਾ, ਬਸ ਕਰੀ ਚੱਲੋ। ਔਰ ਅਕਸਰ ਨਾ ਯਤਨ ਕਰਨ ਦੇ ਬਾਵਜੂਦ ਵੀ ਬਾਬਾ ਜੀ ਇਹ ਦੁਨੀਆ ਦੇ ਖਿਆਲ, ਦੁਨੀਆ ਦੇ ਸ਼ਕਲਾਂ ਪਦਾਰਥ, ਇਹਨਾਂ ਦਾ ਧਿਆਨ ਜ਼ਰੂਰ ਆਉਂਦਾ ਹੈ, ਬੇਟਾ ਇਹ ਪਰ ਤੁਹਾਡਾ ਧਿਆਨ ਨਹੀਂ। ਯਤਨ ਕਰਨ ਤੇ ਵੀ ਨਹੀਂ ਆਉਂਦਾ। ਉਹ ਇਸ ਕਰਕੇ ਕਿ ਇਹਨਾਂ ਦਾ ਇੰਨਾ ਪ੍ਰਭਾਵ ਪਿਆ ਹੋਇਆ ਸਾਡੀ ਜ਼ਿੰਦਗੀ ਤੋਂ ਪਹਿਲਾਂ ਹੀ ਬੇਟਾ। ਅਸੀਂ ਸੋਚਦੇ ਹਾਂ, ਸਾਡੀ ਸੋਚ ਦੇ ਨਾਲ ਸਾਨੂੰ ਐਂ ਲੱਗਦਾ ਕਿ ਮੈਨੂੰ ਇਸ ਰਸਤੇ ਦੇ ਉੱਤੇ ਚੱਲਣਾ ਚਾਹੀਦਾ, ਮਗਰ ਜਿਹੜੇ ਪ੍ਰਭਾਵ ਪਏ ਹੋਏ ਹਨ ਉਹ ਸਾਨੂੰ ਆਦਤ ਤੋਂ ਮਜਬੂਰ ਕਰ ਦਿੰਦੇ ਆ। ਹੁਣ ਭਜਨ ਸਿਮਰਨ ਕਰਾਂਗੇ ਤਾਂ ਉਹ ਪ੍ਰਭਾਵ ਹਲਕੇ ਪੈਣਗੇ, ਤਾਂ ਅਸੀਂ ਸੋਚ ਨੂੰ ਅੱਗੇ ਰੱਖ ਕੇ ਸਹੀ ਰਸਤੇ ਤੇ ਚੱਲ ਸਕਾਂਗੇ ਬੇਟਾ। ਸੋ ਇਸ ਕਰਕੇ ਪਰਖਾਂ 'ਚ ਨਾ ਪਾਓ, ਕਰੀ ਚੱਲੋ। ਜੇ ਆਪਾਂ ਆਪਣੇ ਵੱਲੋਂ ਜ਼ਿੰਮੇਵਾਰੀ ਨਿਭਾਵਾਂਗੇ ਨਾ, ਬਾਕੀ ਉਹਦੀ ਜ਼ਿੰਮੇਵਾਰੀ ਬਣਦੀ ਆ ਫਿਰ। ਬਾਬਾ ਜੀ, ਮੇਰਾ ਦੂਸਰਾ ਪ੍ਰਸ਼ਨ ਹੈ, ਜੇ ਕਿਸੇ ਜੀਵ ਨੇ ਆਪਣੇ ਵੱਲੋਂ ਸਾਰੀ ਜ਼ਿੰਦਗੀ ਸਿਮਰਨ ਭਜਨ ਦਾ ਯਤਨ ਕੀਤਾ ਹੋਵੇ, ਪਰ ਫਿਰ ਵੀ ਉਹਨੂੰ ਅੰਦਰੋਂ ਕੋਈ ਰੂਹਾਨੀ ਤਰੱਕੀ ਪ੍ਰਤੀਤ ਨਾ ਹੋਵੇ, ਤਾਂ ਕੀ ਅੰਤ ਵੇਲੇ
ਉਸ ਦਾ ਕਿਵੇਂ ਨਿਬੇੜਾ ਹੋਵੇਗਾ ਕਿ ਬੇਟਾ ਉਹ ਮੈਂ- ਜੀਵਨ ਮੁਕਤ ਕਹਿ ਮੈਂ ਸਕਦੇ ਮੈਂ ਨਹੀਂ ਮੰਨਦਾ। ਜੇ ਕੋਈ ਸੱਚੇ ਦਿਲ ਦੇ ਨਾਲ ਭਜਨ ਸਿਮਰਨ ਕਰਦਾ ਹੈ, ਮਾਲਕ ਦੀ ਜ਼ਰੂਰ ਬਖਸ਼ਿਸ਼ ਹੋਊਗੀ। ਮੈਂ ਨਹੀਂ ਮੰਨਦਾ ਬੇਟਾ। ਅਸੀਂ ਅੱਧਾ ਸਾਡਾ ਧਿਆਨ ਹੁੰਦਾ, ਅੱਧਾ ਨਹੀਂ ਹੁੰਦਾ, ਫਿਕਰਾਂ ਵਿੱਚ ਪਏ ਹੋਏ ਆ, ਜ਼ਿੰਮੇਵਾਰੀਆਂ ਸਾਹਮਣੇ ਹੈ, ਇਸ ਕਰਕੇ ਸਾਡੇ ਤੋਂ ਪੂਰਾ ਹੁੰਦਾ ਨਹੀਂਗਾ। ਮਗਰ ਜੇ ਕੋਈ ਸੱਚੇ ਦਿਲ ਦੇ ਨਾਲ ਕਰੂਗਾ ਨਾ, ਮੈਂ ਨਹੀਂ ਮੰਨਦਾ ਕਿ ਉਹਨੂੰ ਸਾਰਾ ਕੁਝ ਹਾਸਿਲ ਨਹੀਂ ਹੋਊਗਾ। ਬਾਬਾ ਜੀ ਹੁਕਮ ਵਿੱਚ ਪਾਣੀ ਵਿੱਚ ਰਹਿਣ ਦਾ ਬਲ ਬਖਸ਼ ਦਿਓ। ਬਾਬਾ ਜੀ ਆਪ ਜੀ ਦੀ ਕਿਰਪਾ ਦੇ ਨਾਲ ਭਜਨ ਸਿਮਰਨ ਚ ਪੂਰਾ ਟਾਈਮ ਤੁਸੀਂ ਬਖਸ਼ਿਸ਼ ਕਰ ਰਹੇ ਹੋ, ਬਹੁਤ ਮਿਹਰਬਾਨੀ ਬਾਬਾ ਜੀ। ਪਰ ਕੁਝ ਟਾਈਮ ਬਾਅਦ ਨਾ ਲੱਤਾਂ ਤੋਂ ਥੱਲੇ ਵਾਲਾ ਹਿੱਸਾ ਬਿਲਕੁਲ ਸੁੰਨ ਹੋ ਜਾਂਦਾ। ਫਿਰ ਕਾਫੀ ਦੇਰ ਜਦੋਜਹਿਦ ਕਰਨ ਤੋਂ ਬਾਅਦ ਮੈਂ ਤਕਰੀਬਨ ਹਾਰ ਦਾ ਸਾਹਮਣਾ ਕਰਨਾ ਪੈਂਦਾ। ਕੁਝ ਦੇਰ ਆਰਾਮ ਕਰਕੇ ਦੁਬਾਰਾ ਫਿਰ ਚੱਲਣਾ ਪੈਂਦਾ ਹੈ। ਤੇ ਮਨ ਦਿਮਾਗ ਵਿੱਚ ਗਲਤਫਹਿਮੀ ਜੇ ਆ ਜਾਂਦੀ ਕਿ ਲੱਤਾਂ ਕਿਤੇ ਇਦਾਂ ਹੀ ਕੁਝ ਹੋ ਨਾ ਜਾਵੇ ਜਾਂ ਕੁਝ ਇਦਾਂ, ਪਰ ਬਾਅਦ ਚ ਅਫਸੋਸ ਬਹੁਤ ਹੁੰਦਾ ਇਸ ਗੱਲ ਦਾ। ਨਹੀਂ ਬੇਟਾ, ਤੁਸੀਂ ਸੁਣਿਆ ਕਿ ਕਿਸੇ ਨੂੰ ਕੋਈ ਲੱਤਾਂ ਦੀ ਤਕਲੀਫ ਹੋ ਗਈ ਭਜਨ ਸਿਮਰਨ 'ਚ ਬੈਠੇ ਬੈਠੇ ਬੇਟਾ? ਫਿਰ ਆਪਾਂ ਕਾਹਨੂੰ ਡਰਦੇ ਹਾਂ ਬੇਟਾ? ਜਦੋਂ ਸੁਰਤ ਚੜ੍ਹਦੀ ਹੈ ਤਾਂ ਆਪਾਂ ਨੂੰ ਤਾਂ ਦੱਸਿਆ ਗਿਆ ਸੀ ਕਿ ਲੱਤਾਂ ਸੁੰਨ ਹੋਣਗੀਆਂ ਬੇਟਾ। ਸੋ ਇਹ ਤਾਂ ਚੰਗੀ ਗੱਲ ਹੈ, ਮਾੜੀ ਗੱਲ ਤਾਂ ਨਹੀਂ ਗੀ। ਇਹ ਤਾਂ ਮਨ ਡਰਾਉਂਦਾ ਆਪਾਂ ਨੂੰ, ਠੀਕ ਹੈ ਨਾ? ਘਬਰਾਉਣ ਵਾਲੀ ਗੱਲ ਨਹੀਂ ਜੀ। ਕੋਈ ਘਬਰਾਉਣ ਵਾਲੀ ਗੱਲ ਨਹੀਂ। ਦੂਸਰਾ ਬਾਬਾ ਜੀ, ਆਪਾਂ ਤਾਂ ਸਾਰਾ ਸਰੀਰ ਸੁੰਨ ਕਰਨਾ, ਤੁਸੀਂ ਲੱਤਾਂ ਦੇ ਉੱਤੇ ਰੁਕ ਗਏ। ਗੁਨਾਹਾਂ ਦੀ ਮਾਫੀ ਦੇਣਾ ਬਾਬਾ ਜੀ। ਬਹੁਤ ਸਾਰੇ ਐ ਨਹੀਂ ਮਾਫੀ ਮਿਲਦੀ ਜਿਵੇਂ ਤੁਸੀਂ ਸੋਚਦੇ ਹੋ ਕਿ ਇੱਥੇ ਖੜੇ ਹੋ ਕੇ ਮਾਫੀ ਮਿਲ ਜੂਗੀ। ਠੀਕ ਹੈ ਜੀ। ਸਿੱਖੋ, ਜ਼ਿੰਦਗੀ ਤੋਂ ਸਿੱਖੋ ਬੇਟਾ। ਸੱਚੀ ਮਾਫੀ ਉਸ ਚੀਜ਼ ਵਿੱਚ ਹੈ ਜੇ ਆਪਾਂ ਸਿੱਖ ਕੇ ਨਹੀਂ ਦੁਹਰਾਵਾਂਗੇ, ਲਫ਼ਜ਼ਾਂ ਦੇ ਨਾਲ ਨਹੀਂ, ਕਰ ਨਹੀਂ ਦੇਣਾ। ਠੀਕ ਹੈ, ਬਹੁਤ ਮਿਹਰਬਾਨੀ ਬਾਬਾ। ਬਾਬਾ ਜੀ ਸੰਗਤ ਤੁਹਾਨੂੰ ਬਹੁਤ ਪਿਆਰ ਕਰਦੇ, ਸੇਵਾਦਾਰ ਬਹੁਤ ਪਿਆਰ ਕਰਦੇ ਆ ਤੇ ਨਾਮਦਾਨ ਵੀ ਲੈਂਦੇ ਆ, ਤੇ ਉਸ ਦੇ ਬਾਅਦ ਉਹਨਾਂ ਪਿਆਰ ਕਿੱਥੇ ਚਲਾ ਜਾਂਦਾ ਜਦੋਂ ਤੁਸੀਂ ਕਹਿੰਦੇ ਹੋ ਕਿ ਸਿਮਰਨ ਭਜਨ ਕਰੋ? ਨਹੀਂ ਬੇਟਾ, ਪਿਆਰ ਤਾਂ ਬਹੁਤ ਕਰਦੇ ਐ। ਪਿਆਰ ਦੀ ਪਰਖ ਨਹੀਂ ਕਰਨੀ ਚਾਹੀਦੀ। ਠੀਕ ਹੈ, ਮਜਬੂਰੀਆਂ ਹਨ, ਜ਼ਿੰਮੇਵਾਰੀਆਂ ਹਨ, ਕਈ ਵਾਰੀ ਸਾਡਾ ਧਿਆਨ ਵੀ ਭਟਕ ਜਾਂਦਾ ਹੈ, ਮਗਰ ਪਿਆਰ ਵਿੱਚ ਨਹੀਂ ਮੈਂ ਮੰਨਦਾ ਕਮੀ ਹੈ ਇਹਨਾਂ ਦੇ। ਚਾਹੁੰਦੇ ਜ਼ਰੂਰ ਹੈ ਸਾਰੇ, ਜਿਵੇਂ ਕੋਵਿਡ ਵਿੱਚ ਇਹਨਾਂ ਨੇ ਸੇਵਾ ਕੀਤੀ ਹੈ, ਮੇਰੇ ਵਰਗੀ ਤਾਂ ਸੰਗਤ ਹੀ ਹੈ ਨਹੀਂ ਕਿਤੇ। ਬਾਬਾ ਜੀ ਮੇਰਾ ਨਾ ਕੁਐਸਚਨ ਇਹ ਹੈ ਕਿ ਮੈਂ ਜਦੋਂ ਵੀ ਪਾਠ ਤੇ ਬੈਠਦੀ ਹਾਂ, ਘੰਟੇ ਕੇ ਬਾਅਦ ਮੇਰੀਆਂ ਲੱਤਾਂ 'ਚ ਦਰਦ ਹੋਣ ਲੱਗ ਪੈਂਦਾ ਹੈ। ਬਹੁਤ ਦਰਦ ਹੁੰਦਾ ਹੈ ਕਿ ਮੈਨੂੰ ਚੌਂਕੜੀ ਖੋਲ੍ਹਣੀ ਪੈ ਜਾਂਦੀ ਹੈ, ਜਿਸ ਦੀ ਵਜ੍ਹਾ ਕਰਕੇ ਪਰ ਮੇਰਾ ਮਨ ਮੈਨੂੰ ਆਵਾਜ਼ ਦਿੰਦਾ ਹੈ ਕਿ ਹਜੇ ਥੋੜਾ ਟਾਈਮ ਹੋਇਆ, ਬੈਠ ਜਾ ਬੈਠ ਜਾ। ਮੈਂ ਫੇਰ ਚੌਂਕੜੀ ਮਾਰਦੀ ਹਾਂ ਬਾਬਾ ਜੀ, ਪਰ ਭਜਨ ਸਿਮਰਨ ਪੱਕਾ ਇਹ ਨਹੀਂ ਬਣਦਾ। ਬੇਟਾ ਜੇ ਦਰਦ ਹੁੰਦੀ ਹੈ ਨਾ ਤਾਂ 2 ਮਿੰਟ ਉੱਠ ਕੇ ਅੱਗੇ ਪਿੱਛੇ ਥੋੜਾ ਜਿਹਾ ਤੁਰ ਕੇ ਨਾ ਫੇਰ ਬੈਠ ਜਾਓ। ਅੱਛਾ ਜੀ, ਖੋਲ ਕੇ ਫਿਰ ਬੈਠ ਜਾਈ? ਹਾਂ, ਥੋੜਾ ਜਿਹਾ ਖੋਲ ਕੇ, ਥੋੜਾ ਜਿਹਾ ਦੱਬ ਕੇ ਫਿਰ ਬਹਿ ਜਾਓ ਬੇਟਾ। ਨਹੀਂ, ਦਰਦ ਬੜੀ ਅਜੀਬ ਜੀ ਹੋ ਜਾਂਦੀ ਹੈ। ਨਹੀਂ ਬੇਟਾ, ਬੈਠਣ ਦੀ ਆਦਤ ਨਹੀਂ ਨਾ ਆਪਾਂ ਨੂੰ, ਇਸ ਕਰਕੇ ਹੁੰਦਾ। ਤੇ ਜਿਵੇਂ ਜਿਵੇਂ ਆਪਾਂ ਬੈਠਾਂਗੇ ਆਦਤ ਪੈ ਜੂਗੀ, ਫਿਰ ਨਹੀਂ ਹੋਊਗਾ। ਅੱਛਾ ਬਾਬਾ ਜੀ। ਬਾਬਾ ਜੀ ਹਮੇਸ਼ਾ ਸਾਡੇ ਤੇ ਦਇਆ ਪਿਆਰ ਭਰਿਆ ਹੱਥ ਰੱਖਣ। ਬਾਬਾ ਜੀ ਮੇਰਾ ਫਸਟ ਕੁਐਸਚਨ ਹੈ ਜੀ ਕਿ ਜੋ ਅਸੀਂ ਸਾਰਾ ਦਿਨ 'ਚ ਕੰਮ ਕਰਦੇ ਹਾਂ, ਜਦੋਂ ਭਜਨ ਸਿਮਰਨ ਤੇ ਬਹਿੰਦੇ ਹਾਂ ਤੇ ਉਹੀ ਹੀ ਸਾਡੇ ਸਾਰਾ ਅੱਗੇ ਦਿਮਾਗ ਦੇ ਵਿੱਚ ਆਉਂਦੀ ਗੱਲ, ਤੇ ਭਜਨ ਸਿਮਰਨ 'ਚ ਮਨ ਨਹੀਂ ਲੱਗਦਾ। ਆਪਾਂ ਕਦੇ ਇਹ ਤਾਂ ਨਹੀਂ ਕਿਹਾ ਕਿ ਜੀ ਜਦੋਂ ਅਸੀਂ ਸਾਰਾ ਦਿਨ ਕੰਮਕਾਜ ਕਰਦੇ ਹਾਂ ਉਦੋਂ ਭਜਨ ਸਿਮਰਨ ਦਾ ਸਾਡਾ ਖਿਆਲ ਸਾਹਮਣੇ ਆਉਂਦਾ ਹੈ। ਯਾਨੀ ਦੁਨਿਆਵੀ ਚੀਜ਼ਾਂ ਸਾਡੇ ਉੱਤੇ ਇੰਨੀ ਹਾਵੀ ਹੋ ਗਈਆਂ, ਇਹ ਭੁੱਲ ਗਏ ਆਪਾਂ ਕਿ ਦੇਣ ਵਾਲਾ ਤਾਂ ਮਾਲਿਕ ਹੈ ਬੇਟਾ। ਦੁਨੀਆ ਨੇ ਤਾਂ ਨਹੀਂ ਕਸਰ ਪੂਰੀ ਕਰਨੀ, ਤਾਂ ਜਿਹਨੇ ਦਿੱਤਾ ਪਹਿਲਾਂ ਉਹਦਾ ਤਾਂ ਸ਼ੁਕਰੀਆ ਅਦਾ ਕਰੀਏ, ਫਿਰ ਦੁਨੀਆ ਵੱਲ ਧਿਆਨ ਦੇਈਏ ਬੇਟਾ। ਕਰਨ ਵਾਲਾ ਤਾਂ ਮਾਲਿਕ ਹੈ ਨਹੀਂ ਜੀ, ਤਾਂ ਫਿਰ ਜ਼ਿੰਮੇਵਾਰੀ ਪਹਿਲਾਂ ਉਹਦੇ ਨਾਲ ਜੁੜਨੀ ਚਾਹੀਦੀ ਹੈ ਕਿ ਨਹੀਂ? ਬਾਬਾ ਜੀ ਮੇਰਾ ਸੈਕੰਡ ਕੁਐਸਚਨ ਹੈ ਕਿ ਜਦੋਂ ਵੀ ਕੋਈ ਮੇਰੇ ਮਨ 'ਚ ਕਿਸੇ ਕੋਈ ਗੱਲ ਬਹਿੰਦੀ ਹੈ ਤਾਂ ਉਹਦਾ ਟੈਨਸ਼ਨ ਬਹੁਤ ਛੇਤੀ ਲੈ ਲੈਂਦਾ ਜੀ। ਬੇਟਾ ਕਾਹਦੀ ਟੈਨਸ਼ਨ? ਹੁਣ ਸਾਡੇ ਵੱਸ ਵਿੱਚ ਹੋਵੇ ਤਾਂ ਟੈਨਸ਼ਨ ਲਾਓ। ਜਿਹੜੀਆਂ ਚੀਜ਼ਾਂ ਆਪਣੇ ਵੱਸ ਵਿੱਚ ਹੀ ਨਹੀਂ, ਐਵੇਂ ਆਪਾਂ ਸੋਚ ਕੇ ਬਹਿ ਜਾਈਏ। ਥੋੜਾ ਜਿਹਾ ਧਿਆਨ ਦੇਣਾ ਚਾਹੀਦਾ ਹੈ, ਮਗਰ ਉਹਦੇ ਅੱਗੇ ਜਿੰਨਾ ਹਿੰਮਤ ਹੈ ਉਨੀ ਕਰੋ। ਪਰ ਜੇ ਮੈਂ ਸਿਰ ਫੜ ਕੇ ਬਹਿ ਜਾਊਂਗਾ ਤਾਂ ਫਿਰ ਤਾਂ ਕੁਝ ਨਹੀਂ ਹੋਣ ਲੱਗਾ। ਠੀਕ ਹੈ, ਸੰਗਤ ਤੇ ਦਇਆ ਮਿਹਰ ਕਰਨਾ ਜੀ। ਬਾਬਾ ਜੀ ਸੁਣਨ ਵਿੱਚ ਆਉਂਦਾ ਹੈ ਕਿ ਇਸ ਸੰਸਾਰ ਦੇ ਵਿੱਚ ਜੋ ਵੀ ਹੁੰਦਾ ਹੈ ਉਹ ਮਾਲਕ ਕਰਦਾ ਹੈ। ਕੀ ਇਹ ਸੱਚ ਹੈ ਬਾਬਾ ਜੀ? ਬੇਟਾ ਦੇਖੋ, ਕਹਿਣ ਦੀ ਗੱਲ ਹੈ, ਮਾਲਿਕ ਨੇ ਸ੍ਰਿਸ਼ਟੀ ਬਣਾ ਕੇ ਬੜੀ ਸੋਹਣੀ ਸ੍ਰਿਸ਼ਟੀ ਬਣਾਈ ਹੈ ਬੇਟਾ।
ਸ੍ਰਿਸ਼ਟੀ ਬਣਾ ਕੇ ਕੁਦਰਤ ਦਾ ਕਾਨੂੰਨ ਬਣਾਤਾ ਬੇਟਾ। ਕੁਦਰਤ ਦਾ ਕਾਨੂੰਨ ਇਹ ਕਹਿੰਦਾ ਹੈ ਕਿ ਜੈਸੀ ਕਰਨੀ ਵੈਸੀ ਭਰਨੀ। ਹੁਣ ਜਿਸ ਵੀ ਅਵਸਥਾ ਵਿੱਚੋਂ ਗੁਜ਼ਰਾਂਗੇ, ਜੋ ਵੀ ਹੈ ਉਹ ਕਰਮਾਂ ਦੇ ਨਾਲ ਜੋ ਹੈਗਾ ਉਹ ਹਿਸਾਬ ਕਿਤਾਬ ਹੋਊਗਾ ਬੇਟਾ। ਕਰਮ ਸਾਡੇ ਕੀਤੇ ਹੋਏ ਹੈ, ਕਿਸੇ ਹੋਰ ਨੇ ਤਾਂ ਨਹੀਂ ਕੀਤੇ। ਸੋ ਜੋ ਮਾਲਿਕ ਨੇ ਕੁਦਰਤ ਦਾ ਕਾਨੂੰਨ ਤਾਂ ਬਣਾਤਾ, ਇਹ ਠੀਕ ਹੈ ਕਿ ਉਹਦੇ ਵਿੱਚ ਤਾਕਤ ਹੈਗਾ ਕਿ ਉਹ ਜੋ ਮਰਜ਼ੀ ਕਰ ਲੇ, ਮਗਰ ਉਹ ਕਾਨੂੰਨ ਦੇ ਵਿੱਚ ਰਹਿ ਕੇ ਚੱਲਦਾ ਹੈ। ਸੋ ਹੁਣ ਜਿਹੋ ਜਿਹਾ ਆਪਾਂ ਕਰਾਂਗੇ ਉਹੋ ਜਿਹਾ ਭੁਗਤਾਨ ਦੇਣਾ ਪਊਗਾ ਬੇਟਾ। ਬਾਬਾ ਜੀ, ਇਹ ਜੋ ਕਰੋਨਾ ਹੈ ਇਸ ਧਰਤੀ ਦੇ ਉੱਤੇ ਆਇਆ ਹੈ, ਇਸ ਦਾ ਕੀ ਮਕਸਦ ਹੈ ਬਾਬਾ ਜੀ? ਆਪਾਂ ਭਟਕ ਗਏ ਸੀ ਸਾਰੇ। ਆਪਾਂ ਰਿਸ਼ਤੇਦਾਰੀਆਂ ਨੂੰ ਵੀ ਭੁੱਲ ਗਏ ਸੀ, ਪਰਿਵਾਰਾਂ ਨੂੰ ਵੀ ਭੁੱਲ ਗਏ ਸੀਗੇ, ਮਾਲਕ ਨੂੰ ਵੀ ਭੁੱਲ ਗਏ ਸੀਗੇ, ਕੁਦਰਤ ਨੂੰ ਭੁੱਲ ਗਏ ਸੀ। ਕਿਵੇਂ ਤਬਾਹੀ ਮਚਾਈ ਵੀ ਹੈ, ਠੀਕ ਹੈ ਨਾ। ਕਰੋਨਾ ਆਇਆ ਤਾਂ ਆਪਾਂ ਨੂੰ ਚੰਦ ਤਾਰੇ ਤਾਂ ਦਿਖਾਈ ਦਿੱਤੇ, ਹੁਣ ਤਾਂ ਉਹ ਵੀ ਨਹੀਂ ਦਿਖਾਈ ਦਿੰਦੇ। ਕਦੇ ਅੱਗ ਲਾ ਲੈਂਦੇ ਆ, ਕਦੇ ਕੁਛ ਕਰ ਲੈਂਦੇ ਆ ਆਪਾਂ ਬੇਟਾ। ਸੋ ਇਹ ਮਾਲਿਕ ਮੌਕਾ ਦੇ ਰਿਹਾ ਸਾਨੂੰ ਸੋਚਣ ਵਾਸਤੇ ਕਿ ਆਪਾਂ ਦੇਖੀਏ ਕਿ ਆਪਾਂ ਕਿਹੋ ਜਿਹੀ ਅੱਗੀ ਸ੍ਰਿਸ਼ਟੀ ਆਪਣੇ ਬੱਚਿਆਂ ਵਾਸਤੇ ਛੱਡ ਕੇ ਜਾਵਾਂਗੇ। ਕਦੇ ਇੱਕ ਦੂਜੇ ਦੀ ਮਾਰ ਪਿੱਟ ਕਰਦੇ ਆ, ਕਦੇ ਇੱਕ ਦੂਜੇ ਨੂੰ ਨਫ਼ਰਤ ਕਰਦੇ ਆ ਮਜ਼ਹਬਾਂ ਔਰ ਧਰਮਾਂ ਨੂੰ ਲੈ ਕੇ। ਹੁਣ ਕਿਹੋ ਜਿਹੀ ਸ੍ਰਿਸ਼ਟੀ ਬਣਾ ਲਈ ਆਪਾਂ। ਸੋ ਮਾਲਿਕ ਬਿਮਾਰੀਆਂ ਭੇਜਦਾ ਕਿ ਆਪਾਂ ਥੋੜ੍ਹਾ ਜਿਹਾ ਸੋਚੀਏ। ਕਰੋਨਾ ਨੇ ਤਾਂ ਨਹੀਂ ਦੇਖਿਆ ਕਿ ਤੁਹਾਡਾ ਕਿਹੜਾ ਮਜ਼ਹਬ ਹੈ ਜਾਂ ਕਿਹੜੀ ਜ਼ਾਤ ਹੈ, ਦੇਖਿਆ ਤਾਂ ਫਿਰ। ਬਾਬਾ ਜੀ, ਮੇਰਾ ਫਰਸਟ ਕੁਐਸਚਨ ਹੈ, ਜਦੋਂ ਵੀ ਡਿਫਿਕਲਟ ਟਾਈਮ ਆਉਂਦਾ, ਔਖਾ ਟਾਈਮ ਆਉਂਦਾ, ਜਿਵੇਂ ਸਾਰੇ ਕਹਿੰਦੇ ਆ ਕਿ ਬਾਬਾ ਜੀ ਨੂੰ ਅਰਦਾਸ ਕਰੋ, ਪ੍ਰੇਅਰ ਕਰੋ, ਸਭ ਠੀਕ ਹੋ ਜਾਏਗਾ। ਮੈਂ ਜ਼ਿਆਦਾ ਸਿਟਿੰਗ ਨਹੀਂ ਦੇ ਪਾਉਂਦੀ, ਨਾ ਹੀ ਮੈਂ ਸੇਵਾ ਤੇ ਜਾਂਦੀ ਹਾਂ। ਤੇ ਉਸ ਟਾਈਮ ਮੈਨੂੰ ਫੀਲ ਹੁੰਦਾ, ਇੱਕ ਗਿਲਟ ਫੀਲ ਹੁੰਦਾ ਕਿ ਮੈਂ ਕੁਝ ਨਹੀਂ ਕਰ ਰਹੀ ਤੇ ਮੈਂ ਬਾਬਾ ਜੀ ਤੋਂ ਕਿਵੇਂ ਮੰਗਾ। ਕੀ ਇਹ ਗਿਲਟ ਦੀ ਫੀਲਿੰਗ ਠੀਕ ਹੈ? ਬੇਟਾ ਦੇਖੋ, ਭਾਵੇਂ ਮੰਗੀਏ ਤਾਂ ਭਾਵੇਂ ਨਾ ਮੰਗੀਏ, ਹੈ ਤਾਂ ਕਰਮਾਂ ਦਾ ਹਿਸਾਬ ਕਿਤਾਬ ਬੇਟਾ। ਬਸ ਇੰਨਾ ਹੈਗਾ, ਜੇ ਭਜਨ ਸਿਮਰਨ ਕਰਾਂਗੇ ਮਾਲਿਕ ਇੰਨੀ ਅੰਦਰੋਂ ਤਾਕਤ ਬਖਸ਼ ਦਿੰਦਾ ਹੈ ਕਿ ਸਾਡੇ ਉੱਤੇ ਉਹਦਾ ਬੋਝ ਨਹੀਂ ਪੈਂਦਾ। ਆਪਾਂ ਹਿੰਮਤ ਕਰਕੇ ਆਪਾਂ ਹਰ ਇੱਕ ਦੁੱਖ ਤਕਲੀਫ ਵਿੱਚੋਂ ਨਿਕਲ ਸਕਦੇ, ਮਗਰ ਉਹ ਹੋਊਗਾ ਤਾਂ ਭਜਨ ਸਿਮਰਨ ਦੇ ਨਾਲ ਹੋਊਗਾ, ਮੰਗਣ ਦੇ ਨਾਲ ਨਹੀਂ ਹੋਣਾ। ਅਸੀਂ ਸੋਚਦੇ ਹਾਂ ਕਿ ਅਰਦਾਸਾਂ ਕਰਕੇ ਜਾਂ ਇਹ ਕਰਕੇ ਸਾਡੇ ਦੁੱਖ ਤਕਲੀਫ ਦੂਰ ਹੋ ਜਾਣਗੇ, ਐ ਨਹੀਂ ਹੁੰਦਾ। ਜੋ ਕਰਮਾਂ ਦਾ ਹਿਸਾਬ ਕਿਤਾਬ ਹੈ ਉਹ ਤਾਂ ਦੇਣਾ ਪਾਓ। ਸਾਨੂੰ ਹਿੰਮਤ ਚਾਹੀਦੀ ਹੈ, ਔਰ ਜੇ ਭਜਨ ਸਿਮਰਨ ਕਰਾਂਗੇ ਇੰਨੀ ਹਿੰਮਤ ਮਿਲ ਜੂਗੀ ਕਿ ਸੂਲੀ ਦੀ ਸੂਲ ਹੋ ਜੂਗੀ, ਕਿਸੇ ਚੀਜ਼ ਦਾ ਫਰਕ ਨਹੀਂ ਪੈਣਾ। ਥੈਂਕ ਯੂ ਬਾਬਾ ਜੀ। ਮੇਰਾ ਸੈਕਿੰਡ ਕੁਐਸਚਨ ਹੈ, ਅਗਰ ਆਪਾਂ ਕਿਸੇ ਨੀਡੀ ਨੂੰ, ਚਾਹੇ ਉਹ ਐਨੀਮਲ ਹੈ, ਕੋਈ ਭੁੱਖਾ ਹੈ, ਉਹਨੂੰ ਕੁਝ ਖਾਣ ਨੂੰ ਦਿੰਦੇ ਆ, ਕੀ ਉਹ ਸਾਡੇ ਕਰਮ 'ਚ ਐਡ ਆਨ ਹੁੰਦਾ? ਚੰਗੀ ਗੱਲ ਹੈ ਬੇਟਾ, ਦੇਣਾ ਚਾਹੀਦਾ। ਆਪਾਂ ਨੂੰ ਤਾਂ ਗੁਰੂ ਘਰ ਨੇ ਹੀ ਸਮਝਾਇਆ ਸੀ ਕਿ ਵੰਡ ਕੇ ਛਕਣਾ। ਤੇ ਜੋ ਆਪਾਂ ਵੰਡ ਕੇ ਦੂਜਿਆਂ ਨੂੰ ਦੇਵਾਂਗੇ, ਮਾਲਿਕ ਨਹੀਂ ਬੋਝ ਚੁੱਕਦਾ ਕਿਸੇ ਦਾ। ਤੁਸੀਂ ਜੇ ਇੱਕ ਕਦਮ ਵੀ ਚੱਕੋਗੇ, ਥੋੜਾ ਜਿਹਾ ਵੀ ਕਰੋਗੇ, ਕਿਤੇ ਜ਼ਿਆਦਾ ਮਾਲਿਕ ਤੁਹਾਡੇ ਵਾਸਤੇ ਕਰੂਗਾ। ਇਹ ਤਾਂ ਚੰਗੀ ਗੱਲ ਹੈ ਬੇਟਾ। ਬਾਬਾ ਜੀ, ਮੈਂ ਹਮੇਸ਼ਾ ਬਚਪਨ ਤੋਂ ਹੀ ਆਪਣੇ ਟੀਚਰਸ ਦੇ ਫੈਮਿਲੀ 'ਚ ਵੀ ਗੁੱਡ ਬੁੱਕਸ 'ਚ ਰਹੀ ਹਾਂ। ਆਪਣੀ ਦਇਆ ਮਿਹਰ ਕਰੋ ਕਿ ਤੁਹਾਡੇ ਵੀ ਗੁੱਡ ਬੁੱਕਸ ਆ ਜਾਣ। ਔਰ ਅੱਜ ਦੇ ਸਪਾਰਕ ਲਈ ਬਹੁਤ ਬਹੁਤ ਥੈਂਕ ਯੂ। थैंक यू बाबा जी। बाबा जी, इसी साल मई में मेरे हस्बैंड एक्सपायर हुए और सब कहते हैं कि किस्मत में ही लिखा हुआ था, होना ही था। लेकिन आपकी कई बारी मैं सत्संग में सुनती हूँ, आप बोलते हो कि जैसे जैसे हम कर्म करते हैं उस पर हमारा फ्यूचर बनता है। अब मुझे ये समझ में नहीं आता कि मेरी किस्मत में ही लिखा हुआ था या मतलब मेरे कर्म ऐसे थे, किसको दोष दूँ? बेटा, जितनी भी आत्मा यहाँ आती है ना, आना और जाना तो पहले से तय है कि किस वक्त आना है और किस वक्त जाना है, वो किसी भी इंसान के हाथ में नहीं है। हाँ, उसके साथ कुछ दुख तकलीफ भी होती है, कभी खुशी होती है आने के साथ और कभी जाने के साथ दुख होता है। वो कर्मों का हिसाब किताब है, मगर किस वक्त आना है और किस वक्त जाना है इसको नहीं बदल सकता बेटा। बहुत हिम्मत करके आज आपके सामने खड़ी हुई हूँ बाबा जी। बहुत छोटा सा बेटा है मेरा एक, और उसको भी मैं ऐसी सेवादार बनाना चाहती हूँ, पर आगे का कई बार समझ में नहीं आता कि अब आगे इन लॉज में ही रहूँगी तो मैं यहीं पे, कहीं नहीं जाना मुझे। उसके लिए माँ भी बनना है, पापा भी बनना है। अब मेरी सिर्फ मेरे मदर इन लॉ है फैमिली में, सिर्फ उनके लिए बेटा भी बनना है, बहू भी बनना है। बस इतनी ताकत बख्श दो कि बस अब। बेटा, हिम्मत नहीं हारनी,
मालिक देखो बेटा, करने कराने वाला मालिक है, कोई इंसान नहीं है। इंसान तो सिर्फ जरिया बन के आता है। हमने प्रैक्टिकली सोचना है, ठीक है। जब कोई वाकया होता है उस वक्त हम थोड़े से इमोशनल हो जाते हैं, थोड़ा सा वक्त दें और फिर ध्यान से सोचें कि फ्यूचर में क्या करना है। इमोशनल होके नहीं, प्रैक्टिकल तरीके से। मेरा सेकंड क्वेश्चन है कि बाबा जी, क्या सच में सत्संगियों को या जिन्होंने नामदान लिया होता है उनको ज्यादा कष्ट सहने पड़ते हैं उनको? जब हम कहते हैं बेटा कर्मी अपो अपनी के नेड़े के दूर, सबको अपने कर्मों का हिसाब किताब देना है, चाहे वो सत्संगी है या नहीं है, हिसाब किताब तो देना ही है। तो ये कहाँ से आ गया कि भाई सत्संगियों को ज्यादा कष्ट देना पड़ेगा? हाँ, इतना हो सकता है कि मालिक ये कर सके कि भाई इनको जल्दी जल्दी करके तो इनका छुटकारा दिला दो, मगर कोई कर्म आपके ऊपर डाल नहीं सकता, ना ही कोई आपके कर्म ले सकता है। तो उनका जो भुगतान है वो कैसे कराना है वो गुरु करवा लेता है, मगर ज्यादा कम नहीं कोई होता। हमेशा साथ रहना बाबा जी। ਬਾਬਾ ਜੀ, ਪਾਪਾ ਨਾ ਭਜਨ ਤੇ ਬੈਠੇ ਸੀਗੇ ਤੇ ਨਾਈਟ 'ਚ ਮੀਨਸ ਭਜਨ ਸਿਮਰਨ ਉਹਨਾਂ ਦਾ ਪੂਰੀ ਰਾਤ ਚੱਲਦਾ ਰਿਹਾ, ਤਾਂ ਉਹਨਾਂ ਨੇ ਮਾਰਨਿੰਗ 'ਚ ਖੁਸ਼ੀ ਵਿੱਚ ਆ ਕੇ ਸਭ ਨਾਲ ਸ਼ੇਅਰ ਕਰਤਾ। ਔਰ ਮੰਮਾ ਨਾਲ ਵੀ ਐਵੇਂ ਦਾ ਇਨਸੀਡੈਂਟ ਹੋਇਆ ਸੀ ਤੇ ਹੁਣ ਉਹਨਾਂ ਦਾ ਭਜਨ ਸਿਮਰਨ ਬਾਬਾ ਜੀ ਉਹ ਸਿਚੁਏਸ਼ਨ ਦੁਬਾਰਾ ਨਹੀਂ ਬਣ ਰਹੀ। ਦਇਆ ਮਿਹਰ ਕਰਨਾ ਉਹਨਾਂ ਦਾ ਭਜਨ ਸਿਮਰਨ ਦੁਬਾਰਾ ਬਣ ਜੇ। बेटा पहली चीज़ तो है कि मालिक कोई चीज़ दे के ना वापस नहीं लैंदा, मगर दूजी ये है कि जे आप जो चीज़ ਆਪਾਂ ਨੂੰ ਮਿਲ ਰਹੀ ਆਪਾਂ ਕਦਰ ਨਹੀਂ ਕਰਾਂਗੇ ਤਾਂ ਫਿਰ ਕੀ ਹੋਊਗਾ ਬੇਟਾ। ਘਰ 'ਚ ਕੋਈ ਚੰਗੀ ਚੀਜ਼ ਹੋਵੇ, ਕੀਮਤੀ ਚੀਜ਼ ਹੋਵੇ, ਆਪਾਂ ਡੋਂਡੀ ਤਾਂ ਨਹੀਂ ਪਿੱਟਦੇ, ਸੰਭਾਲ ਕੇ ਰੱਖਦੇ ਆ ਨਾ। ਰੋਟੀ ਖਾਵਾਂਗੇ, ਹਜ਼ਮ ਹੋਊਗੀ ਤਾਂ ਹੀ ਤਾਕਤ ਮਿਲੂਗੀ। ਸੋ ਇਸ ਕਰਕੇ ਬੇਟਾ ਆਪਾਂ ਨੂੰ ਇਹਨਾਂ ਚੀਜ਼ਾਂ ਦੇ ਨਾਲ ਦੂਜਿਆਂ ਨੂੰ ਸ਼ੇਅਰ ਕਰਕੇ ਕੀ ਮਿਲੂਗਾ? ਖੁਸ਼ੀ 'ਚ ਹੋ ਗਿਆ ਸੀ। ਨਹੀਂ ਬੇਟਾ, ਖੁਸ਼ੀ ਤਾਂ ਹੁਣ ਦੇਖੋ ਉਹ ਵਡਿਆਈ ਕਰਨਗੇ, ਉਹਦੇ ਨਾਲ ਹੰਕਾਰ ਵਧੂਗਾ। ਫਾਇਦਾ ਕੀ ਹੈ? ਜੇ ਤਾਂ ਫਾਇਦਾ ਹੋਵੇ, ਮੈਂ ਕਹਿੰਦਾ ਡੋਂਡੀ ਪਿੱਟੋ, ਪਰ ਫਾਇਦਾ ਨਹੀਂ ਹੁੰਦਾ ਬੇਟਾ, ਨੁਕਸਾਨ ਹੀ ਨੁਕਸਾਨ ਹੈ। ਇਸ ਕਰਕੇ ਸਾਨੂੰ ਮੈਂ ਬੇਨਤੀ ਕੀਤੀ ਕਿ ਮਾਲਕ ਨੇ ਵਾਪਸ ਨਹੀਂ ਲੈਣਾ। ਜਦੋਂ ਆਪਾਂ ਫਿਰ ਧਿਆਨ ਇਕਾਗਰ ਕਰਾਂਗੇ ਫਿਰ ਮਿਲ ਜੂਗਾ, ਮਗਰ ਇਹ ਚੀਜ਼ਾਂ ਹਜ਼ਮ ਕਰਨ ਵਾਲੀਆਂ ਬੇਟਾ। ਬਾਬਾ ਜੀ, ਲਾਈਫ 'ਚ ਇਸ ਟਾਈਮ ਬਹੁਤ ਵੱਡੀ ਪ੍ਰੋਬਲਮ ਚੱਲ ਰਹੀ ਆ। ਨਾ ਹੀ ਮੇਰੇ ਤੋਂ ਬਹੁਤ ਜ਼ਿਆਦਾ ਮਨੀ ਆ ਔਰ ਨਾ ਹੀ ਹਾਈ ਅਪਰੋਚਿਸ। ਮੇਰੇ ਕੋਲ ਸਿਰਫ ਔਰ ਸਿਰਫ ਤੁਸੀਂ ਹੋ। ਪਲੀਜ਼ ਸੋਲਵ ਦਿਸ ਆਲ। बेटा जो मालिक ने किस्मत च लिखा हो तो मिलना ही है, ठीक है ना। ਹੋਊਗਾ ਬੇਟਾ, ਆਪਣੀ ਕਿਸਮਤ ਨਾਲ ਹੋਊਗਾ। ਇਹ ਅਸੀਂ ਸੋਚਦੇ ਹਾਂ ਕਿ ਜਲਦੀ ਉਹਦੀ ਵੀ ਮੈਂ ਮੰਗ ਪਵਾ ਲਾਂ, ਉਹਦਾ ਵੀ ਹੋ ਜੇ, ਉਹਦਾ ਵੀ ਹੋ ਜੇ। ਰਹਿਣਾ ਉਨਾ ਹੀ ਹੈ ਜਿੰਨਾ ਮਾਲਕ ਨੇ ਕਿਸਮਤ 'ਚ ਲਿਖਿਆ। ਆਪਾਂ ਕਾਹਨੂੰ ਵਕਾਰ ਪਾਉਂਦੇ ਹਾਂ ਕਿਸੇ ਦੇ ਅੱਗੇ? ਜੋ ਮਾਲਕ ਨੇ ਕਿਸਮਤ 'ਚ ਲਿਖਿਆ ਠੀਕ ਹੈ, ਮਨਜ਼ੂਰ ਹੈ। ਹਮੇਸ਼ਾ ਅੰਗ ਸੰਗ ਰਹਿਣਾ ਬਾਬਾ ਜੀ, ਨਾਮਦਾਨ ਦੀ ਬਖਸ਼ਿਸ਼ ਕਰਨਾ, ਮੇਰੇ ਤੇ ਮੇਰੇ ਪਰਿਵਾਰ ਤੇ ਦਇਆ ਮਿਹਰ ਬਣਾਈ ਰੱਖਣਾ। ਬਾਬਾ ਜੀ, ਜਦੋਂ ਇਨਸਾਨ ਦਾ ਜਾਮਾ ਮਿਲ ਜਾਂਦਾ, ਕੀ ਇਹਦੇ ਪਿਛਲੇ ਕਰਮ ਸਾਰੇ ਖਤਮ ਹੋਏ ਹੁੰਦੇ ਆ? ਖਤਮ ਨਹੀਂ ਹੁੰਦਾ ਕੁਛ ਵੀ। ਆਪਾਂ ਬਾਣੀ 'ਚ ਇਹੀ ਪੜ੍ਹਦੇ ਹਾਂ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਠੀਕ ਹੈ ਨਾ। ਕਰਮਾਂ ਦਾ ਬੇਟਾ ਹਿਸਾਬ ਕਿਤਾਬ ਤਾਂ ਦੇਣਾ ਪਊਗਾ। ਆਪਾਂ ਭਾਵੇਂ ਜਿਸ ਮਰਜ਼ੀ ਅਵਸਥਾ ਵਿੱਚ ਪਹੁੰਚ ਜਾਈਏ, ਇਹ ਹਿਸਾਬ ਕਿਤਾਬ ਕਰਮ ਕੋਈ ਆਪਣੇ ਲੈ ਨਹੀਂ ਸਕਦਾ, ਕੋਈ ਆਪਾਂ ਨੂੰ ਦੇ ਨਹੀਂ ਸਕਦਾ। ਇਹ ਤਾਂ ਹਿਸਾਬ ਕਿਤਾਬ ਦੇਣਾ ਪਊਗਾ। ਇਸ ਕਰਕੇ ਜੇ ਆਪਾਂ ਭਜਨ ਸਿਮਰਨ ਦਾ ਸਹਾਰਾ ਲਵਾਂਗੇ, ਉਹਦੀ ਬਖਸ਼ਿਸ਼ ਹੋਊਗੀ, ਉਹ ਹਿੰਮਤ ਬਖਸ਼ੂਗਾ ਕਿ ਆਪਾਂ ਇਹਦੇ ਵਿੱਚੋਂ ਹੱਸਦੇ ਹੱਸਦੇ ਗੁਜ਼ਰ ਜਾਈਏ। ਮਗਰ ਇਹ ਕਹਿਣਾ ਕਿ ਸਾਡੇ ਕੋਈ ਕਰਮ ਲੈ ਸਕਦਾ ਜਾਂ ਕਰਮ ਖਤਮ ਹੋ ਜਾਣਗੇ, ਐ ਨਹੀਂ ਹੁੰਦਾ। ਇੱਕ ਬਾਬਾ ਜੀ, ਭਜਨ ਸਿਮਰਨ ਕਰਨ ਦੇ ਬਾਵਜੂਦ ਵੀ ਮਨ ਸ਼ਾਂਤ ਕਿਉਂ ਨਹੀਂ ਰਹਿੰਦਾ, ਸਭ ਕੁਝ ਹੁੰਦੇ ਹੋਏ ਵੀ? ਬੇਟਾ ਪਤਾ ਨਹੀਂ ਕਿੰਨੀ ਦੇਰ ਹੋ ਗਈ ਜਿਹੜਾ ਆਪਾਂ ਮਨ ਨੂੰ ਬਾਗੀ ਕਰਤਾ। ਹੁਣ ਅਸੀਂ ਸੋਚਦੇ ਹਾਂ ਕਿ ਥੋੜ੍ਹੀ ਦੇਰ 'ਚ, ਕਿਉਂਕਿ ਸਾਨੂੰ ਪਤਾ ਚੱਲ ਗਿਆ, ਅਹਿਸਾਸ ਹੋ ਗਿਆ, ਤਾਂ 2 ਮਿੰਟਾਂ 'ਚ ਕਾਬੂ ਆ ਜਾਊਗਾ। ਐਂ ਤਾਂ ਨਹੀਂ ਨਾ ਹੁੰਦਾ। ਸੋ ਆਪਾਂ ਆਪਣੇ ਵੱਲੋਂ ਮਿਹਨਤ ਕਰੀ ਚੱਲਣੀ ਹੈ। ਮਕਸਦ ਤਾਂ ਇਹੀ ਹੈ ਕਿ ਮਨ ਨੂੰ ਕਾਬੂ ਕਰੀਏ ਬੇਟਾ। ਅਸੀਂ ਮਨ ਦੇ ਚਾਕਰ ਹੋਏ ਬੈਠੇ ਹਾਂ, ਮਨ ਦੇ ਕਹਿਣੇ 'ਚ ਲੱਗੇ ਹੋਏ ਹਾਂ। ਹੁਣ ਮਨ ਦੀ ਬਾਗਡੋਰ ਜਿੰਨਾ ਚਿਰ ਆਪਣੇ ਹੱਥ 'ਚ ਨਹੀਂ ਆਪਾਂ ਲਵਾਂਗੇ ਤਾਂ ਮਨ ਤਾਂ ਨਾਚ ਨਚਾਊਗਾ। ਇੱਕ ਬਾਬਾ ਜੀ, ਸੇਵਾਦਾਰਾਂ ਤੋਂ ਜਦੋਂ ਸੇਵਾ ਕਰਦੇ ਆ ਗਲਤੀਆਂ ਬਹੁਤ ਹੁੰਦੀਆਂ ਨੇ।
ਇਹਨਾਂ ਤੇ ਦਇਆ ਮਿਹਰ ਬਣਾ ਕੇ ਰੱਖੋ ਜੀ। ਨਹੀਂ ਨਹੀਂ, ਗਲਤੀ ਦੀ ਗੱਲ ਨਹੀਂ ਗੀ। ਹਾਂਜੀ। ਦੇਖੋ ਬੇਟਾ, ਆਪਣੇ ਵਿੱਚੋਂ ਕੋਈ ਵੀ ਪਰਫੈਕਟ ਨਹੀਂਗਾ। ਜੇ ਆਪਾਂ ਪਰਫੈਕਟ ਹੁੰਦੇ ਤਾਂ ਇੱਥੇ ਨਹੀਂ ਹੋਣਾ ਸੀਗਾ। ਜੀ। ਜੇ ਇੰਪਰਫੈਕਸ਼ਨ ਹੈ ਤਾਂ ਕਿਤੇ ਨਾ ਕਿਤੇ ਗਲਤੀ ਹੋ ਜੂਗੀ। ਸੋ ਐ ਨਹੀਂ ਸੋਚੀਦਾ ਹੁੰਦਾ, ਲਕਸ਼ ਠੀਕ ਹੋਣਾ ਚਾਹੀਦਾ। ਆਪਾਂ ਨਾ ਕਿਸੇ ਦਾ ਮਾੜਾ ਸੋਚੀਏ ਜਾਂ ਮਾੜਾ ਕਰੀਏ, ਆਪਣੇ ਵੱਲੋਂ ਸਹੀ ਕਰੀਏ। ਬਾਬਾ ਜੀ ਰਾਜ ਸਵਾਮੀ, ਬਾਬਾ ਜੀ ਤੁਹਾਡੀ ਕਿਰਪਾ ਨਾਲ ਭਜਨ ਸਿਮਰਨ ਬਹੁਤ ਅੱਛਾ ਚੱਲ ਰਿਹਾ ਹੈ। ਸੱਚੇ ਪਾਤਸ਼ਾਹ ਕਈ ਵਾਰੀ ਕੁਛ ਆਵਾਜ਼ਾਂ ਵੀ ਸੁਣਾਈ ਦਿੱਤੀਆਂ, ਕਈ ਵਾਰੀ ਪ੍ਰਕਾਸ਼ ਵੀ ਦੇਖਣ ਨੂੰ ਮਿਲਿਆ। ਸੱਚੇ ਪਾਤਸ਼ਾਹ ਕਈ ਦਫਾ ਡਿਊਟੀ ਦੇ ਟਾਈਮ ਵੀ ਕਈ ਕੁਛ ਮੇਰੇ ਨਾਲ ਇਸ ਤਰ੍ਹਾਂ ਦਾ ਹੁੰਦਾ ਰਹਿੰਦਾ ਹੈ। ਔਰ ਕਈ ਵਾਰੀ ਸੱਚੇ ਪਾਤਸ਼ਾਹ ਕੀ ਹੋਇਆ ਕਿ ਕਈ ਘੁੰਮਣ ਘੇਰੀਆਂ ਦੇ ਵਿੱਚੋਂ ਪਤਾ ਨਹੀਂ, ਸਮਝ ਨਹੀਂ ਆਉਂਦੀ ਕੀ ਹੁੰਦਾ ਉੱਥੇ। ਉਸ ਦਾਤਾ ਜੀ ਤੁਸੀਂ ਕੱਢਿਆ ਮੈਨੂੰ। ਨਹੀਂ ਦੇਖੋ, ਪਹਿਲੀ ਗੱਲ ਤਾਂ ਆਪਾਂ ਪਰਖ ਨਹੀਂ ਕਰਨੀ, ਔਰ ਦੂਜੀ ਚੀਜ਼ ਹੈ ਬੇਟਾ, ਇਹਨਾਂ ਨੂੰ ਆਪਾਂ ਹਜ਼ਮ ਕਰਨਾ। ਜੀ ਠੀਕ ਹੈ ਨਾ। ਆਪਾਂ ਰੋਟੀ ਖਾ ਕੇ ਰੋਟੀ ਨੂੰ ਹਜ਼ਮ ਕਰਾਂਗੇ ਤਾਂ ਹੀ ਤਾਕਤ ਮਿਲੂਗੀ। ਤੇ ਜੇ ਆਪਾਂ ਜਿਹੜਾ ਜੋ ਕੁਝ ਖਾਧਾ ਬਾਹਰ ਕਰਕੇ ਸਿੱਟਾਂਗੇ ਤਾਂ ਸਾਰਾ ਕੁਝ ਖਤਮ ਹੋ ਜਾਣਾ ਬੇਟਾ। ਠੀਕ ਹੈ ਨਾ। ਹਾਂਜੀ। ਖੁਸ਼ੀ ਲਾਓ ਇਹਨਾਂ ਵਿੱਚ, ਪਰਖਾਂ ਵਿੱਚ ਨਾ ਪਾਓ। ਜਿੰਨੀ ਆਪਾਂ ਇਹਨਾਂ 'ਚੋਂ ਖੁਸ਼ੀ ਲਵਾਂਗੇ ਉਨੀ ਸੁਰਤ ਹੋਰ ਚੜੂਗੀ। ਆਪਾਂ ਪਰਖਾਂ 'ਚ ਪੈ ਜਾਂਦੇ। ਜੀ ਸੱਚੇ ਪਾਤਸ਼ਾਹ, ਦੂਸਰਾ ਮੇਰਾ ਕੁਐਸਚਨ ਇਹ ਹੈ ਕਿ ਮੈਂ ਹਰ ਇੱਕ ਜੀਵ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ, ਹਰੇਕ ਦੀ ਖੁਸ਼ੀ ਚਾਹੁੰਦਾ, ਪਰ ਸੱਚੇ ਪਾਤਸ਼ਾਹ ਮੇਰੇ ਨਾਲ ਪਤਾ ਨਹੀਂ ਕਿਉਂ ਇਸ ਤਰ੍ਹਾਂ ਦਾ ਹੁੰਦਾ ਹੈ। ਆਪਾਂ ਕੀ ਲੈਣਾ ਦੁਨੀਆ ਤੋਂ? ਆਪਾਂ ਤਾਂ ਮਾਲਿਕ ਨੂੰ ਖੁਸ਼ ਕਰਨਾ, ਉਹਦੇ ਅੱਗੇ ਝੂਠੇ ਨਹੀਂ ਪੈਣਾ। ਦੁਨੀਆ ਨੇ ਨਹੀਂ ਖੁਸ਼ ਹੋਣਾ। ਹਾਂਜੀ। ਸਾਰੀ ਉਮਰ ਲੱਗੇ ਰਹੋ, ਕਈ ਉਮਰਾਂ ਲੱਗੇ ਰਹੋ, ਇੱਥੇ ਕਿਸੇ ਨੇ खुश नहीं होना। बाबा जी राधा स्वामी। बाबा जी आज तक जितनी भी मैंने प्लानिंग की है मेरी सब पूरी हो जाती हैं, पर जब से नामदान मिला है मैं प्लानिंग ही कर रहा हूँ, मेरा भजन सिमरन नहीं चल रहा। ਇਹਦਾ ਮਤਲਬ ਭਜਨ ਸਿਮਰਨ ਲੈ ਕੇ ਰੁਕਾਵਟ ਪੈ ਗਈ ਆਪਣੇ, ਹੈ ਨਾ। बाबा जी कोशिश करता हूँ, डेली प्लानिंग करता हूँ, उस टाइम पे उठ भी जाता हूँ, पर जब बैठता हूँ तो 15-20 मिनट के बाद फिर नींद ਓਏ आने लगती है। ਪਲੈਨਿੰਗ ਘੱਟ ਕਰਿਆ ਕਰੋ, ਬੈਠੋ ਜ਼ਿਆਦਾ। ਛੱਡੋ ਪਲੈਨਿੰਗ ਇਹ ਸਾਰੀ। ਸਾਡੀ ਪਲੈਨਿੰਗ ਦੇ ਨਾਲ ਨਹੀਂ ਕੁਝ ਹੋਣਾ, समझ गए। सो जब मन में प्लानिंग शुरू हो उठ के बैठ जाओ बस। हम सारी उम्र प्लानिंग करते रहते हैं बेटा। हमारी प्लानिंग किसने माननी है? चलेगी तो उसकी प्लानिंग, तो हमने तो उसके हुक्म उसकी रज़ा में रहना है। हम अपनी प्लानिंग करके बैठ जाते हैं कि ऐसे होना चाहिए। हमारी प्लानिंग से कुछ नहीं होगा। उसके हुक्म उसकी रज़ा में रहने की कोशिश करें। बाबा जी विकारों की जो लहरें हैं ना वो बीच बीच में मेरे को ना बिल्कुल गिरा देती हैं, जिसके कारण मैं बहुत ज़्यादा परेशान हो जाता हूँ और फिर उठना मुश्किल हो जाता है। नहीं बेटा, अगर भजन सिमरन करेंगे अंदर से रस आएगा तभी तो ताकत मिलेगी बेटा। पहले अंदर से रस आएगा, तो ये मत देखे कि क्या नहीं करना, ये देखो कि क्या करना है। जैसे जैसे उसको करोगे रस आना शुरू हो जाएगा, अपने आप वो सब चीज़ें पीछे हटनी शुरू हो जाएगी। ਬਾਬਾ ਜੀ ਜਦੋਂ ਮੈਂ ਭਜਨ ਸਿਮਰਨ ਕਰਦਾ ਨਾ ਅੱਧੇ ਘੰਟੇ ਬਾਅਦ ਤੇ ਮੂਵਮੈਂਟ ਸ਼ੁਰੂ ਹੋ ਜਾਂਦੀ ਹੈ, ਤੇ ਫਿਰ ਉਸ ਦੇ ਬਾਅਦ 5 ਮਿੰਟ ਬਾਅਦ ਫਿਰ ਰੁਕ ਜਾਂਦੀ ਹੈ ਮੂਵਮੈਂਟ, ਫਿਰ ਇੱਕ ਝਟਕਾ ਲੱਗਦਾ, ਫਿਰ ਮੂਵਮੈਂਟ ਸ਼ੁਰੂ ਹੋ ਜਾਂਦੀ ਹੈ। बेटा मूवमेंट इस करके होंदी है जे अंदर कोई रुकावट होवे ना, वो एक प्रेशर बिल्डअप हो जाता है, फिर शरीर हिलता है। हुण जे आपां घबरा के उठ जावांगे तो अवस्था उहो जी रहूगी, तो जे आपां डरांगे नहीं बैठे रवांगे अपने आप किते ना किते जाके वो रुकावट खुल जूगी। सो एक घबराना नहीं गा, ये कोई बीमारी नहीं गी, ठीक है ना। एक प्रेशर का बिल्डअप है बस, होर कुछ नहीं गा। ਪਰ ਬਾਬਾ ਜੀ ਜਿਹੜੇ ਪਿੱਛੇ ਸੰਗਤ ਬੈਠੀ ਹੁੰਦੀ ਹੈ ਨਾ ਸਤਸੰਗ ਤੇ, तो वो थोड़ी जी डिस्टर्ब हो जाती है बाबा जी। नहीं नहीं, कोई इहो जी गल नहीं, ऐ नहीं कोई डिस्टर्ब होंदा बेटा। हुण जिहड़ी चीज़ अपने वस विच नहीं गी तां आपां उहदा की हल कर सकदे हां। तुसीं ना घबराओ इस ते। ठीक है बाबा जी, दया मेहर बनाई रखो। रासिम बाबा जी मैं अपनी लाइफ से ना बैलेंस नहीं सही ढंग नाल बना पाया। बहुत उतार चढ़ाव फैमिली च भी कई बार। बेटा बैलेंस ਆਪਾਂ ਬਣਾਉਣਾ, ਕੋਈ ਹੋਰ ਨਹੀਂ ਸਾਡੇ ਵਾਸਤੇ ਬਣਾ ਸਕਦਾ। ਹੁਣ ਦੇਖੋ ਜ਼ਿੰਦਗੀ 'ਚ ਕਿਹੜਾ ਪਹਿਲੂ ਹੈ ਜਿਹਦੇ 'ਚ ਸਾਨੂੰ ਬੈਲੈਂਸ ਨਹੀਂ ਚਾਹੀਦਾ। ਤੁਸੀਂ ਰੋਟੀ ਖਾਂਦੇ ਹੋ, ਸਾਨੂੰ ਮਾਹਰ ਇਹੀ ਕਹਿੰਦੇ ਆ ਕਿ ਵੀ ਪ੍ਰੋਟੀਨ ਵੀ ਖਾਣੇ ਚਾਹੀਦੇ ਆ, ਕਾਰਬੋਹਾਈਡਰੇਟਸ ਵੀ, ਔਰ ਸਾਰਾ ਕੁਛ ਇੱਕ ਬੈਲੈਂਸਡ ਡਾਇਟ ਹੋਣੀ ਚਾਹੀਦੀ ਹੈ। ਨਹੀਂ ਬੱਚਾ ਕਹਿੰਦਾ ਮੈਂ ਸਿਰਫ ਖੇਲਣਾ ਹੈ, ਪੜ੍ਹਾਈ ਨਹੀਂ ਕਰਨੀ, ਮਾਂ-ਬਾਪ ਇਹੀ ਸਮਝਾਉਂਦੇ ਹੈ ਖੇਲਣ ਦਾ ਆਪਣਾ ਵਕਤ ਹੈ, ਪੜ੍ਹਾਈ ਦਾ ਆਪਣਾ ਵਕਤ ਹੈ। ਸਾਈਕਲ ਚਲਾਉਂਦੇ ਹੋ ਬੈਲੈਂਸ ਚਾਹੀਦਾ, ਸਕੂਟਰ ਚਲਾਉਂਦੇ ਹੋ ਬੈਲੈਂਸ ਚਾਹੀਦਾ। ਉਸੇ ਤਰ੍ਹਾਂ ਬੇਟਾ ਜ਼ਿੰਦਗੀ 'ਚ ਬੈਲੈਂਸ ਚਾਹੀਦਾ ਆਪਾਂ ਨੂੰ। ਬਾਬਾ ਜੀ ਤੁਸੀਂ ਆਪਣਾ ਹੱਥ ਤਾਂ ਸਾਡੇ ਉੱਤੇ ਬਹੁਤ ਰੱਖਿਆ, ਕਮੀਆਂ ਪੇਸ਼ੀਆਂ ਬਹੁਤ ਜ਼ਿਆਦਾ ਹੈ,
ਕੋਈ ਕਮੀ ਪੇਸ਼ੀ ਨਹੀਂ ਗੀ। ਜੇ ਕਮੀ ਪੇਸ਼ੀ ਹੁੰਦੀ ਤਾਂ ਨਾਮ ਹੀ ਨਹੀਂ ਦੇਣਾ ਸੀ ਉਹਨੇ। ਜੇ ਨਾਮ ਦਿੱਤਾ ਹੈਗਾ ਇਹਦਾ ਮਤਲਬ ਸਾਡੇ ਵਿੱਚ ਕਾਬਲੀਅਤ ਹੈਗੀ ਹੈ ਕਿ ਆਪਾਂ ਨਿਭਾ ਸਕੀਏ। ਸਿਰਫ ਆਪਾਂ ਆਪਣੇ ਵੱਲੋਂ ਮਿਹਨਤ ਕਰਨੀ ਹੈ। ਜੇ ਆਪਾਂ ਕਰਾਂਗੇ ਸਾਰੀ ਬਖਸ਼ਿਸ਼ ਹੋਊਗੀ। ਮੇਰੀ ਇੱਕ ਇੱਛਾ ਹੈਗੀ ਕਿ ਮੈਂ ਇਸ ਦੁਨੀਆ ਤੋਂ ਭਜਨ ਸਿਮਰਨ ਚਾਹੇ ਆਪਣੀ ਸੇਵਾ ਕਰਦਾ ਹੀ ਇਸ ਦੁਨੀਆ ਤੋਂ ਜਾਵਾਂ ਜੀ, ਔਰ ਤੁਹਾਡੇ ਨਾਲ ਸੱਚਖੰਡ ਪਹੁੰਚਾਂ। ਬੇਟਾ ਇਹਨੂੰ ਕਰਨੀ ਵਿੱਚ ਜ਼ਾਹਿਰ ਕਰੋ ਨਾ, ਲਫ਼ਜ਼ਾਂ ਦੇ ਨਾਲ। ਤੁਸੀਂ ਹੁਣ ਲਫ਼ਜ਼ਾਂ ਦੇ ਨਾਲ ਤਾਂ ਇਨਸਾਨ ਜੋ ਮਰਜ਼ੀ ਮੰਗੀ ਜਾਵੇ ਜੀ। ਜਿੰਨਾ ਚਿਰ ਕਰਨੀ ਵਿੱਚ ਜ਼ਾਹਿਰ ਨਹੀਂ ਕਰੋਗੇ ਤਾਂ ਕਿਵੇਂ ਮਿਲੂਗਾ ਬੇਟਾ? ਸਰ ਤੋਂ ਬਾਬਾ ਜੀ ਕਿਰਪਾ ਅਸੀਂ ਤਾਂ ਕਰੋ ਛੋਟੇ ਬੱਚੇ ਵਰਗੋ ਨਾ ਪਲੈਨਿੰਗ ਕਰਕੇ ਬਹਿ ਜਾਂਦੇ ਆ, ਮੈਂ ਪ੍ਰਧਾਨ ਮੰਤਰੀ ਬਣਨਾ ਹੈ, ਮੈਂ ਜਰਨੈਲ ਬਣਨਾ ਹੈ, ਮੈਂ ਇਹ ਕਰਨਾ ਹੈ। ਮਾਂ ਦੋ ਠੋਕੂਗੀ, ਕਹਿ ਪਹਿਲਾਂ ਪੜ੍ਹਾਈ ਤਾਂ ਕਰ। ਜੀ ਬਹੁਤ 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 ਸ਼ੁਕਰੀਆ ਬਾਬਾ ਜੀ, ਤੁਸੀਂ ਸੇਵਾ ਬਖਸ਼ੀ ਹੈ, ਆਪਣੇ ਚਰਨਾਂ ਲਾਇਆ। ਸਾਰੀ ਸੰਗਤ ਤੇ ਸਭ ਤੇ ਦਇਆ ਮੇ ਰੱਖਣਾ ਜੀ। ਰਾਧਾ स्वामी। ਔਰ ਸੱਚਖੰਡ ਜ਼ਰੂਰ ਲੈ ਕੇ ਜਾਣਾ ਜੀ ਬਸ। बाबा जी मेरा पहला क्वेश्चन ये है कि जैसे भजन सिमरन पे बैठते हैं तो उस टाइम पे अंदर मतलब घबराहट होनी शुरू हो जाती है, उसके बाद मन उदास हो जाता है, फिर नेक्स्ट टाइम जब भजन सिमरन पे बैठना होता है तो फिर डर लगता है, तो उस सिचुएशन में क्या करूं? बेटा देखो, सबसे पहले मन में कोई ताकत नहीं है। मन को ताकत हम देते हैं, और जब हम मन को ताकत देते हैं मन हमें और डराएगा। आप कभी सिनेमा हॉल गई हैं, मजाक की चीज़ है, हंसना शुरू कर देती हैं, गमी की है, आंखों में आंसू आ जाते हैं, मगर फिर हम अपने आप को याद दिलाते हैं कि इसमें सच्चाई तो कुछ नहीं, ये तो सिर्फ स्क्रीन के ऊपर है ना। तो वैसे ही मन की चाल है बेटा। मन अलग अलग प्रभाव आपके सामने रखेगा, कभी खुश कर देगा, कभी उदासी में ले जाएगा, मगर हमने इन चीज़ों से ऊपर उठना है। और ऊपर तभी उठ पाएंगे जब हम भजन सिमरन को वक़्त देंगे। आपने कभी सुना है कि भजन सिमरन करते करते किसी को कुछ हो गया? तो फिर हम क्यों घबराते हैं बेटा? ये मन अलग अलग प्रभाव रख के ना हमें डराने की कोशिश करता है। हमें नहीं डरना, हमने तो उसके हुक्म में रहना। हम क्यों डरते? बाबा जी नेक्स्ट क्वेश्चन ये है कि आपने एक जिम्मेदारी सौंपी है, कोशिश करती हूँ कि हर तरीके से पूरा कर सकूं, पर कभी कभी हो जाता है कि पूरा नहीं कर पाती, जिसकी क्यों? वजह से मतलब कुछ कमियां रह जाती हैं। ऐसी कोई बात नहीं है बेटा, अभी तो आप जवान हैं। आप कौन से ऊपर मन के ऊपर बोझ लेकर बैठ गए? अभी तो बहुत जिंदगी सामने पड़ी है। हाँ, मेरे को पूरा विश्वास है अपनी बेटियों में। हाँ, बस कोशिश करती हूँ कि हर एक को खुश कर सकूं, हर एक को मतलब प्यार दे सकूं, पर कमी रह जाती है तो फिर बुरा लगता है कि बेटा ऐसे नहीं होता। हर एक की अपनी सोच है। अगर हम ये सोचे ना कि सारी दुनिया हमारे से खुश हो जाएगी, नहीं होगी। सारी उम्र लगे रहें, हर एक की खुशी नहीं हासिल कर सकेगी। आप तो सिर्फ मन में ये विचार रखें कि मैं सही करूंगी और मैं अपनी जिम्मेवारी निभाऊंगी, ठीक है? उसके बाद छोड़ दे बेटा। क्योंकि अगर हम ये सोचें, देखो दुनिया में अगर दो अच्छा कहेंगे दो माड़ा कहेंगे, तो आपने दुनिया के ऊपर ख्याल नहीं रखना, आपने मालिक की खुशी हासिल करनी है। वहां झूठे नहीं पड़ना बेटा।